मैं अज तक कदी ये सोचिए ही नहीं कि मैं खुद भी स्पोर्ट्समैन रहा वहां पाकिस्तान लेवल तो दो तीन गेमां दे विच। और मैं नहीं कभी वेख्या कि भलवान उठे या कबड्डी का प्लेयर उठे जिहड़ियां गेमां मैं करदा ने या बाड़ी बिल्डर हो जिहड़ा मैं भी रहा वहां कि उठ के पहले उल्टियां करिए मैदा साफ करिए तो मुड़ के वर्जिश करके तो फिर खाना शुरू कर दीए। तो ये मेरे हिसाब में तो असूल के खिलाफ हैगा। असूल के खिलाफ हुण जिहड़े पलटा के उड़ाउंदे ने उन्होंने कोई इंडिया फतह तो नहीं कर लिया। हाँ जो उन्होंने शाम को बहते हैं जेड़े नहीं पलटाते उन्होंने भी शाम बह जाते हैं जी। सारे पाकिस्तान मेरा रिकॉर्ड है जी कि मैं मतलब कप च शामिल कई बार हो लख रुपये कप च भी होया तो मैं अमरीका तो आना एक महीना पहले तो एक महीने जो बच्चे पले पुले होंगे ना मैं जोड़े लाना वा ना मैं मतलब कभी वेख्या भी कि बच्चा तो कि नहीं जिन्हें पले ने मैं आना वा आके बाहर छड़े तो महीने के मैं उड़ा लेना। एडा फन भी है वे वैसे लेकिन कबूतर की क्वालिटी जी ना गर्मी का तुम गल छेड़ी गर्मी दे भी मेरा लाहौर का रिकॉर्ड मेरा ही है जी। वो सन 92-93 की गल है उदो गर्मी पई सी 118.9 तकरीबन 119 दर्जे बनती यानी कि 49 दर्जे से तकरीबन बाकियां दा मैं नहीं पता ते चौधरी सखी साहब दा मैनूं पता है कि 7:10 ते उन्हां दा 7वां कबूतर बह गया सी और वह भी मर गया सी संभालिया नहीं सी गया और बाकी लाहौर भी तकरीबन 8 बजे सारे ही बह गए सन। एक अद्धा कबूतर पता नहीं मैनूं याद नहीं गा मेरा ख्याल अल्लाह बख्शे खलाक खान साहब दा सी या किहदा सी एक अद्धा कबूतर को 12 बजे देड़ गेड़ बैठा सी या पता नहीं बंदा नाम मेरे ज़हन च पूरा नहीं हैगा। तो मेरा पहला कबूतर 9:45 बैठा सी तो 7वां कबूतर मेरा 12:38 बैठा सी। याद है कि 90% बंद नहीं पता है अजमैन खुरासानी ठंडी है कि गर्म है। 98% नहीं पता होना 98 नहीं पता होगा वो कहते हैं जी वह गर्म होंगी है जी। हाँ तो सर्द खुशक। सलाम अलैकुम जी नाजन की हाल चाल है तमाम दोस्तों का। मैं थोड़ा सज्जन तो मित्र अरबाज सदीक अज एक दो फिर मौजूद हाँ। लैजेंड उस्ताद लैजेंड प्लेयर और सारी जिंदगी कबूतरबाजी कबूतर परवरी की ताजपुरे के एरिया दे विच रिहायशी ने इधर दे और मैं समझांगा कि ताजपुरे नू अगर किसी ने ना बख्शिया तो उस्ताद जफर शाह साहब ने और इस इलाके आबाद करने वाले भी यही है इन्हों का घराना सब तो पहले आया और पढ़िया लिखी फैमिली हैगी सी सब तो पहले वैल नोन इत्थे फैमिली आई फिर इन्हों भाई जेडे से सहाफ़ी से बहुत मशहूर पाकिस्तान के टॉप सहाफ़िया के उन्हों का शुमार सी अब्बास अतर साहब फिर जफर साहब ने भी यूनियन शूनियन तो इधर उधर इलैक्शन हिस्सा लेंदे रहे ने एक मतलब कि एक तरफ का एक हिस्सा है लेकिन कबूतरबाजी के माशाला आउटस्टैंडिंग परफॉर्मेंसिस हर साल जदों भी आउटडे ने इंज का सीन नहीं होया कि सुबह 7, 8, 9, 10 बजे आके बह गए इन्होंने जदों भी उड्डे ने शाम 6-7 का पहाड़ा नहीं छड्डिया माशाला तजर्बाकार ने अज इन्हों के तजर्बे तो असं भी फैज लवेंगे और एक बड़ी इंट्रस्टिंग ही इन्होंने एक गल की सी पिछली दफ़ा पर पटाई के हवाले ना वो मैं चाहवागा उस्ताद होरी जरा उस डिटेल ना डिस्क्राइब कर चलिए हम उस्ताद नाल ते गुफ्तगू दा सिलसिला शुरू करिए। अस्सलाम वालेकुम साहब जी। वालेकुम सलाम की हाल चाल है साहब जी। शुक्र अल्लाह ठीक ठाक। साहब जी लास्ट टाइम जो मैं तुहाडा इंटरव्यू किया तुसीं दस्सिया कि मेरा स्टाइल फर्क है पर पटन का तुसीं 9वां 10वां पटदे हो फिर 3-4 दिन का गैप पाते फिर 3-4 दिन इस तरह करके तुसीं थल्ले आते हो की तरीकाकार है इहदे नाल की फायदा कबूतरां दी पर पटाई दे विच ते कित्थों तरीकाकार सिखिया तुसीं? इह सिखिया मैं किसे कोल भी नहीं ये मेरा मतलब अपना इनवेंशन है तुम्हारे मेरा अपना नजरिया है। हाँ ये एक तो कबूतर तकलीफ नहीं होंगी मैं ऐसे ऐसे बड़े उस्ताद वेखे ने कि इंज करके पर फड़े ने दसे ने दसे पर झटका मारिया तो पुट के वह मारे वो बाद पूछल फड़ी तो पुट के वह मारी है जी तो वह जिनी तकलीफ उन्होंने पुटन लगे हो जाती है उस तो बाद हूँ 40-52 पर तकरीबन बन गया पूछल सर ने पा के तो वह सारे 52 पर कट्ठा उन्होंने मतलब निकलना वो जिन्ना खून उन्होंने चाहिए तो खून तो ही पर बनता ना। हाँ वो चाहिए होंगे तो वो काफ़ी सारी मेहनत करनी पै जाती
ਇਹ ਜਿਹੜਾ ਮੇਰਾ ਮੈਂ ਸੋਚਿਆ ਮੈਂ ਕਿ ਯਾਰ ਇੱਕ ਤਾਂ ਤਕਲੀਫ ਤੋਂ ਬਚਾਓ, ਇੱਕ ਜਦੋਂ ਸਾਰੇ ਪਰ ਇਕੱਠੇ ਪੁੱਟੇ ਹੁੰਦੇ ਤਾਂ ਉੱਗਦੇ ਨਾ, ਅਤੇ ਕਈ ਆ ਕਬੂਤਰਾਂ ਦੇ ਪਰ ਖਰਾਬ ਹੋ ਜਾਂਦੇ ਨੇ ਥੋੜ੍ਹਾ ਥੋੜ੍ਹਾ ਉੱਡ ਉੱਡ ਕੇ ਵੱਜ ਵੱਜ ਕੇ। ਅਤੇ ਉਹ ਜਿਸ ਤਰ੍ਹਾਂ ਮੈਂ ਸੋਚਿਆ ਕਿ ਫਿਰ ਯਾਰ ਇਹਦਾ ਪਹਿਲੇ ਪੁੱਟੋ ਦਸਵਾਂ ਪਰ ਜਿਹੜਾ ਨਾ ਉਹ 8-10 ਦਿਨ ਦੇ ਬਾਅਦ ਜਾ ਕੇ ਪੱਕਦਾ, ਉਹਨੂੰ ਪਹਿਲੇ ਪੁੱਟ ਲਓ। ਉਹ 8-10 ਦਿਨ ਮੈਂ ਪਹਿਲੇ ਪੁੱਟ ਲੈਂਦਾ, ਉਹਦੇ ਬਾਅਦ 5-7 ਦਿਨਾਂ ਦੇ ਬਾਅਦ ਅੱਗੇ 9ਵਾਂ ਪੁੱਟ ਲਿਆ, ਫਿਰ ਅੱਗੇ 8ਵਾਂ ਪੁੱਟ ਦਿੱਤਾ, ਫਿਰ ਇਸ ਤਰ੍ਹਾਂ ਇੱਕ ਇੱਕ ਦੋ ਦੋ ਤਿੰਨ ਤਿੰਨ ਦਿਨ ਦੇ ਵਕਫੇ ਪਾ ਪਾ ਕੇ ਅਖੀਰ 'ਤੇ 2-3 ਪਰ ਜਿਹੜੇ ਨਾ ਕਲੀਆਂ ਉਹ ਇਕੱਠੀਆਂ ਪੁੱਟ ਦਿੱਤੀਆਂ। ਉਹਦੇ ਨਾਲ ਕਬੂਤਰ ਇੱਕ ਤਾਂ ਸਰ ਇਕੱਠਾ ਹੀ ਹੁੰਦਾ, ਇੱਕ ਉਹਦਾ ਜ਼ਿਆਦਾ ਉਹਨੂੰ ਐਨਰਜੀ ਦੀ ਲੋੜ ਨਹੀਂ ਪੈਂਦੀ। ਹਾਂ ਕਿ ਉਹਨੂੰ ਮਤਲਬ ਉਹਦੀ ਕੋਈ ਖਿਦਮਤ ਕੀਤੀ ਜਾਵੇ, ਜਿਸ ਤਰ੍ਹਾਂ ਸ਼ੁਰੂ ਹੋ ਜਾਈਦਾ ਮੁੜ ਕੇ ਕਿ ਚਲੋ ਜੀ ਘਿਓ ਖਵਾਓ ਅਤੇ ਜੀ ਤੋਰੋ ਸਰੋਂ ਪਾਓ। ਕਿਉਂਕਿ ਇਹ ਪਤਾ ਨਹੀਂ ਲੋਕਾਂ ਨੇ ਉੱਥੇ ਤੀਕਰ ਇੰਟਰਵਿਊ ਵੇਖਿਆ ਕਿ ਨਹੀਂ, ਅੱਗੇ ਜਾ ਕੇ ਅਸੀਂ ਬੜੀ ਅੱਗੇ ਜਾ ਕੇ ਗੱਲ ਕੀਤੀ, ਲੇਕਿਨ ਇਹ ਇੱਕ ਮੇਰੇ ਲਈ ਬੜੀ ਡਿਫਰੈਂਟ ਚੀਜ਼ ਸੀ, ਬੜੀ ਅਹਿਮ ਚੀਜ਼ ਸੀ, ਔਰ ਮੈਂ ਚਾਹੁੰਦਾ ਸੀ ਕਿ ਲੋਕਾਂ ਤੀਕਰ, ਇਸ ਲਈ ਮੈਂ ਪਹਿਲਾ ਸਵਾਲ ਵੀ ਅੱਜ ਇਹੀ ਕੀਤਾ ਕਿ ਲੋਕਾਂ ਤੀਕਰ ਇਹ ਗੱਲ ਜਾਏ ਕਿ ਉਸਤਾਦ ਹੋਰੀ ਪਹਿਲੇ ਜਦੋਂ ਪਰ ਪੁਟਾਈ ਸ਼ੁਰੂ ਕਰਨੀ ਹੈ ਪਹਿਲੇ 9ਵਾਂ 10ਵਾਂ ਪੁੱਟਣਾ। ਹਾਂਜੀ ਨਹੀਂ 10ਵਾਂ ਇਕੱਲਾ 10ਵਾਂ ਉਹਦੇ ਕਮ ਅਜ਼ ਕਮ 8 ਦਿਨ ਦੇ ਬਾਅਦ 9ਵਾਂ ਉਹ ਫਿਰ ਬਰਾਬਰ ਨਿਕਲਣਗੇ। ਉਹਦੇ ਬਾਅਦ 2-3-4 ਦਿਨ ਦੇ ਬਾਅਦ 8ਵਾਂ ਪਾ ਦਿਓ, ਫਿਰ 2-3 ਦਿਨ ਬਾਅਦ 7ਵਾਂ ਕਰ ਦਿਓ, ਇਸ ਤਰ੍ਹਾਂ ਕਰਕੇ ਇੱਕ ਇੱਕ 2 ਦਿਨ ਦਾ ਬਖਵਾ ਪਾ ਕੇ ਆਖਰ ਤੇ 2-3 ਇਕੱਠੇ ਪੁੱਟ ਦਿਓ, ਕਿਉਂਕਿ ਉਹਨਾਂ ਨੇ ਪਹਿਲੇ ਉਗਣਾ ਹੁੰਦਾ। ਹਾਂ ਫਿਰ ਬਗਲ ਤੇ ਦੁੰਮ ਇਕੱਠੀ ਬਗਲਾਂ, ਵੈਸੇ ਮੈਨੂੰ ਨਹੀਂ ਯਾਦ ਕਿ ਮੈਂ ਕਦੀ ਪੁੱਟੀਆਂ ਹੋਣ ਜਾਂ ਦੁੰਮ ਪੁੱਟੀ ਹੋਵੇ। ਜਿਹੜੇ ਕਬੂਤਰ ਮੇਰੇ ਮਤਲਬ ਹੱਥੋਂ ਗੁਜ਼ਰੇ ਨਾ ਉਹ ਐਡੇ ਕੁ ਮਤਲਬ ਕਿ ਮੁਲਾਇਮ ਹੁੰਦੇ ਨੇ ਕਿ ਉਹਨਾਂ ਨੂੰ ਉਹਨਾਂ ਦੇ ਪਰ ਜਦੋਂ ਝੜਦਾ ਨਾ ਉਹਦਾ ਇਹ ਨਹੀਂ ਹੁੰਦਾ ਕਿ ਉੱਤੋਂ ਉਹ ਉਹਦੇ ਉੱਤੋਂ ਝੜਦਾ ਜਾਂਦਾ ਅਤੇ ਤੀਲੀ ਨਿਕਲਦੀ ਉਹਦੀ ਥੱਲਿਓਂ, ਅਤੇ ਪਰ ਉਹ ਜਿਹੜਾ ਮਤਲਬ ਜਿਵੇਂ ਝਾੜਿਆ ਹੁੰਦਾ ਇੰਝ ਹੋ ਜਾਂਦਾ ਪਰ, ਉਹ ਜਿਹੜੇ ਮੁਲਾਇਮ ਕਬੂਤਰ ਹੁੰਦੇ ਨੇ ਉਹਨਾਂ ਦੇ ਪਰ ਇਸ ਤਰ੍ਹਾਂ ਝੜਦੇ ਨੀਗੇ, ਉਹ ਇਕੱਠਾ ਹੀ ਪਰ ਵਿੱਚ ਡਿੱਗ ਪੈਂਦਾ ਪੂਰੇ ਦਾ ਪੂਰਾ ਹੀ। ਅਤੇ ਉਹ ਮੈਂ ਤਾਂ ਪੁੱਟਦਾ ਪੜਦਾ ਅੱਜ ਤੱਕ ਮੈਂ ਨਹੀਂ ਪੁੱਟੀਆਂ, ਨਾ ਕਦੀ ਬਗਲਾਂ ਦੇ, ਨਾ ਬਗਲਾਂ ਜਿਹੜੀਆਂ ਹੁੰਦੀਆਂ ਉਹ ਮੌਸਮ ਹੀ ਹੁੰਦਾ ਝਾੜਨ ਦਾ, ਪਰ ਉਹ ਇੱਕ ਦਾ ਪਰ ਆਪਣੇ ਆਪ ਹੀ ਝੜਦਾ ਰਹਿੰਦਾ ਅਤੇ ਉੱਗਦਾ ਰਹਿੰਦਾ ਅਤੇ ਉਸੇ ਤਰ੍ਹਾਂ ਹੀ ਸਰ ਪਰ ਹੋ ਜਾਂਦੇ ਨੇ ਕਬੂਤਰ। ਅਤੇ ਮੈਨੂੰ ਲੋੜ ਨਹੀਂ ਕਦੀ ਪਈ। ਮੇਰੇ ਅਸਲ 'ਚ ਗੱਲ ਇਹ ਹੈ ਕਿ 3-4 ਚੀਜ਼ਾਂ 4-5 ਬਲਕਿ ਐਸੀਆਂ ਜਿਹੜੀਆਂ ਉਹ ਮੇਰੀ ਇਜਾਦ ਹੈ ਅਤੇ ਮੈਂ ਖੁਦ ਹੀ ਕਰਨਾ ਵਾਂ ਅਤੇ ਕਿਸੇ ਨੂੰ ਮੈਂ ਵੇਖਿਆ ਵੀ ਨੀਗਾ ਨਾ ਸੁਣਿਆ ਜੀ। ਹੁਣ ਮੈਡੀਕਲ 'ਤੇ ਜਿਹੜੇ ਕਬੂਤਰ ਉੱਡ ਰਹੇ ਨੇ ਇਹ ਮੈਡੀਸਨ ਇਜਾਦ ਕਰਨ ਵਾਲਾ ਮੈਂ ਹਾਂ। ਇਹ ਉਹ ਸਨ ਮੇਰਾ ਖਿਆਲ, ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ ਹੈਗਾ, ਲੇਕਿਨ ਮੇਰਾ ਖਿਆਲ ਹੈ ਕਿ ਕੁਛ 70 ਦੇ ਏੜ ਗੇੜ ਦੀ ਗੱਲ ਹੈ। ਉਦੋਂ ਕਸਤੂਰੀ 1000 ਰੁਪਏ ਤੋਲਾ ਹੋਈ ਸੀ। ਅੱਛਾ। ਮੈਂ ਵੀ ਇਸਤੇਮਾਲ ਕਰਦਾ ਸੀ ਦੇਸੀ ਚੀਜ਼ਾਂ ਹੀ, ਅਤੇ ਉਹ ਮੇਰੇ ਐਵੇਂ ਦਿਮਾਗ 'ਚ ਆਈ, ਮੈਂ ਕਿਹਾ ਯਾਰ 1000 ਰੁਪਇਆ, ਉਦੋਂ ਬੜਾ 1000 ਰੁਪਇਆ ਚੀਜ਼ ਹੁੰਦੀ ਸੀ, ਅਤੇ ਮੈਂ ਕਿਹਾ 1000 ਰੁਪਇਆ ਜੋ ਖਰਚੀਦਾ, ਅਤੇ ਐਵੇਂ ਮੈਂ ਸੋਚਿਆ ਕਿ ਯਾਰ ਜਿਹੜੇ ਅੰਗਰੇਜ਼ ਚੰਨ 'ਤੇ ਪਹੁੰਚ ਗਏ ਨੇ, ਉਦੋਂ ਵੀ ਪਹੁੰਚ ਗਿਆ ਸਾਨੂੰ, ਅਤੇ ਸਾਡੇ ਕੋਲੋਂ ਸੂਈ ਨਹੀਂ ਬਣੀ। ਸਹੀ ਗੱਲ ਹੈ। ਅਤੇ ਜੇ ਅਸੀਂ ਐਟਮ ਬੰਬ ਬਣਾਇਆ ਤਾਂ ਵੀ ਉਹਨਾਂ ਕੋਲੋਂ ਲੈ ਕੇ ਬਣਾਇਆ। ਇਸੇ ਤਰ੍ਹਾਂ ਹੀ ਉੱਧਰੋਂ ਹੀ ਆਇਆ, ਉੱਧਰੋਂ ਹੀ ਆਇਆ, ਅਤੇ ਮੈਂ ਕਿਹਾ ਕਿਉਂ ਨਾ ਉਹਨਾਂ ਦਾ ਕੋਈ ਚੀਜ਼ ਵੇਖੀ ਜਾਏ, ਕਿਉਂਕਿ ਉਹਨਾਂ ਵਾਸਤੇ ਗਰਮ ਚੀਜ਼ ਔਰ ਸਰਦ ਚੀਜ਼ ਕੋਈ ਨਹੀਂ ਹੈਗੀ। ਹਾਂ ਉਹ ਨਹੀਂ ਸਰ, ਉਹ ਮੰਨਦੇ ਹੀ ਨਹੀਂ, ਉਹ ਕਹਿੰਦੇ ਨੇ ਗਰਮ ਕਰਕੇ ਚੀਜ਼ ਖਾ ਲਓ ਤਾਂ ਗਰਮ ਹੈ, ਠੰਡੀ ਕਰਕੇ ਖਾ ਲਓ ਤਾਂ ਠੰਡੀ। ਸਰਦ ਗਰਮ ਦਾ ਕਨਸੈਪਟ ਕੋਈ ਨਹੀਂ ਹੈਗਾ, ਉਹ ਬਲੱਡ ਦੀ ਹਰਕਤ ਨੂੰ ਵੇਚਦੇ ਨੇ ਜੋ ਚੀਜ਼। ਫਿਰ ਉਹਦੇ ਬਾਅਦ ਸਾਡੇ ਲੋਕਾਂ ਦਾ, ਬੰਦਿਆਂ ਦਾ ਜਾਂ ਔਰਤਾਂ ਦਾ ਛੋਟਾ ਪਿਸ਼ਾਬ ਬੰਦ ਹੋ ਜਾਂਦਾ ਨਾ, ਅਤੇ ਹਕੀਮਾਂ ਕੋਲ ਜਾਣਗੇ ਅਤੇ ਉਹ ਪਤਾ ਨਹੀਂ ਹਦਵਾਣਾ ਖਵਾਓ ਅਤੇ ਜੀ ਉਹਨੂੰ ਉਹ ਕੀ ਹੁੰਦੀ ਜੌ ਖਾਰ ਕੇ ਕੀ ਉਹ ਪਿਆਓ ਅਤੇ ਜੀ ਜੌਂ ਦਾ ਪਾਣੀ ਪਿਆਓ ਅਤੇ ਤਦ ਜਾ ਕੇ ਕਿਸੇ ਤਰ੍ਹਾਂ ਉਹਨਾਂ ਦਾ ਮਸਾਂ ਮਸਾਂ ਉਹਨਾਂ ਨੂੰ ਪਿਸ਼ਾਬ ਆਉਂਦਾ। ਉਹਨਾਂ ਕੋਲ ਜੇ ਅਸੀਂ ਉਹਨੂੰ ਕਹਿੰਦੇ ਜੀ ਉਹਨੇ ਦਵਾਈਆਂ ਗਰਮ ਨੇ ਔਰ ਜੀ ਉਹਨਾਂ ਦਾ ਤਰੀਕਾ ਜਿਹੜਾ ਗਲਤ ਹੈਗਾ ਅਤੇ ਯੇ ਵੋ, ਅਤੇ ਉਹਨਾਂ ਕੋਲ ਲੈ ਕੇ ਜਾਓ ਅਤੇ ਉਹ ਸ਼ਰਬਤ ਦਾ ਮਤਲਬ ਇੱਕ ਚਮਚਾ ਦੇਣਗੇ ਅਤੇ ਬੰਦੇ ਨੂੰ ਪਿਸ਼ਾਬ ਆ ਜਾਏਗਾ। ਉਹ ਕਿਸ ਤਰ੍ਹਾਂ ਫਿਰ ਉਹ ਆ ਜਾਂਦਾ ਜੇ ਉਹਨਾਂ ਦੀਆਂ ਚੀਜ਼ਾਂ ਸਾਰੀਆਂ ਗਰਮ ਹੁੰਦੀਆਂ ਜੋ ਸਾਡੇ ਹਕੀਮ ਕਹਿੰਦੇ ਨੇ। ਉਹ ਮੈਂ ਫਿਰ ਉਹਦਾ ਮੈਂ ਲੱਭਣ ਦੀ ਕੋਸ਼ਿਸ਼ ਸ਼ੁਰੂ ਕਰਤੀ। ਉਹ ਮੈਨੂੰ ਫਿਰ ਮੈਂ ਸਟੀਰਾਇਡ ਦੇ ਬਾਰੇ 'ਚ ਪੜ੍ਹਿਆ ਅਤੇ ਉਹ ਫਿਰ ਮੈਂ ਇਸਤੇਮਾਲ ਕਰਨਾ ਸ਼ੁਰੂ ਕੀਤਾ। ਉਹਦੇ ਨਾਲ 3-4 ਚੀਜ਼ਾਂ ਹੋਰ ਲਾਈਆਂ, ਯਾਨੀ ਕਿ ਜਿਹੜਾ ਸਾਡਾ ਦੇਸੀ ਨੁਸਖਾ ਹੁੰਦਾ ਸੀ ਉਹਦੇ ਵਿੱਚ ਸਭ ਤੋਂ ਜਿਹੜੀ ਬਿਹਤਰੀਨ ਚੀਜ਼ ਗਿਣੀ ਜਾਂਦੀ ਸੀ ਅਜਵਾਇਣ ਖਰਾਸਾਨੀ ਸੀ। ਹਾਂ
ਤੇ ਬਾਕੀ ਚੀਜ਼ਾਂ ਹੋਰ ਨਾਲ ਪਾ ਦਿੰਦੇ ਸਨ, ਮਤਲਬ ਕਾਲੀ ਮਿਰਚ ਪਾਤੀ, ਲੌਂਗ ਪਾਤਾ ਜੀ, ਹੋਰ ਕਰਕੇ ਇਹੋ ਜਿਹੀਆਂ ਚੀਜ਼ਾਂ ਪਾ ਦਿੰਦੇ ਸਨ। ਹੁਣ ਮੈਂ ਕਈ ਬੰਦਿਆਂ ਨੂੰ ਮੈਂ ਸਵਾਲ ਕੀਤਾ ਕਿ ਅਜਵਾਇਣ ਖੁਰਾਸਾਨੀ ਠੰਡੀ ਹੈ ਕਿ ਗਰਮ ਹੈ, ਤੇ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ 90% ਬੰਦਿਆਂ ਨੂੰ ਇਹ ਨਹੀਂ ਪਤਾ ਹੈਗਾ ਅਜਵਾਇਣ ਖੁਰਾਸਾਨੀ ਠੰਡੀ ਹੈ ਕਿ ਗਰਮ ਹੈ। 98% ਨੂੰ ਨਹੀਂ ਪਤਾ ਹੋਣਾ, 98 ਨੂੰ ਨਹੀਂ ਪਤਾ ਹੋਏਗਾ। ਉਹ ਇਹੋ ਕਹਿੰਦੇ ਨੇ ਜੀ ਉਹ ਗਰਮ ਹੁੰਦੀ ਹੈ ਜੀ, ਹਾਂ, ਅਤੇ ਉਹ ਸਰਦ ਖੁਸ਼ਕੇ, ਸਰਦ ਖੁਸ਼ਕੇ ਔਰ ਨਾਲ ਉਹ ਜ਼ਿਹਨ ਨੂੰ ਸੁੰਨ ਕਰਦੀ। ਮੇਨ ਫੰਕਸ਼ਨ ਹੁੰਦਾ ਜ਼ਿਹਨ ਨੂੰ ਸੁੰਨ ਕਰਨਾ, ਜਿੱਥੇ ਕਬੂਤਰ ਉੱਡਦਾ। ਅਤੇ ਉਹ ਫਿਰ ਮੈਂ ਨਾਲ ਉਹ ਇੱਕੋ ਜਿਹੀ ਚੀਜ਼ਾਂ ਰਲਾਈਆਂ ਅਤੇ ਕੰਬੀਨੇਸ਼ਨ ਜਿਹਾ ਬਣਾਇਆ ਮੈਂ 3-4 ਗੋਲੀਆਂ ਦਾ, ਅਤੇ ਉਹ ਮੈਂ ਉਹ ਸ਼ੁਰੂ ਕੀਤਾ। ਅਤੇ ਉਹ ਮੇਰੀ ਮਤਲਬ ਹਾਜੀ ਸਾਹਿਬ ਆਪਣੇ ਚੌਧਰੀ ਸਖੀ ਸਾਹਿਬ ਨਾਲ ਮੇਰੀ ਬਾਜ਼ੀ ਸੀ, ਬਾਅਦ 'ਚ ਜਾ ਕੇ ਲੱਗੀ ਹਾਜੀ ਮਹਿਰਸ ਕਰਨਾ ਚੌਧਰੀ ਸਾਹਿਬ ਨਾਲ। ਹਾਂਜੀ, ਅਤੇ ਮਹਿਰਸ ਕਰਨ ਲੱਗੀ ਸੀ, ਉਹਨਾਂ 'ਤੇ ਬਰਾਬਰ ਕਰ ਲਈ ਨਹੀਂ ਸੀ ਉਹਨਾਂ ਨੇ ਉਡਾਈ, ਅਤੇ ਇਹਨਾਂ ਨੇ ਉੱਡੀਆਂ, ਅਤੇ ਉਹਦੇ 'ਚ ਮੇਰਾ ਕਬੂਤਰ 7:35:13 'ਤੇ ਬੈਠਾ 4:45 ਉੱਡ ਕੇ, ਅਤੇ ਉਹ ਮੁੰਡਿਆਂ ਨੇ ਤਾੜੀਆਂ ਮਾਰੀਆਂ, ਉਹ ਫਿਰ ਭੈਣ 'ਚ ਅੱਧੜ 'ਚ ਚਲਾ ਗਿਆ। ਅੱਛਾ, ਫਿਰ ਉੱਡ ਗਿਆ, ਫਿਰ ਉੱਡ ਕੇ ਅੱਧੜ ਚਲਾ ਗਿਆ ਬਗੈਰ ਬੱਤੀ ਦੇ, ਫਿਰ ਉਹ ਆ ਕੇ ਤੇ ਬਹਿ ਗਿਆ, ਫਿਰ ਮੁੰਡਿਆਂ ਤਾੜੀਆਂ ਮਾਰੀਆਂ, ਫਿਰ ਉਹ ਮਤਲਬ ਘਰ ਦੇ ਆਲੇ ਦੁਆਲੇ ਫਿਰ ਆ ਕੇ ਤੇ ਫਿਰ ਉਹ ਬਹਿ ਗਿਆ। ਨਾ ਉਹਦੇ ਥਕਾਵਟ ਸੀ, ਨਾ ਕੋਈ ਗੱਲ ਨਾ ਬਾਤ, ਅਗਲੇ ਦਿਨ ਫਿਰ ਉੱਡਿਆ। ਫਿਰ ਮਕਸਦ ਇਹ ਵੇ ਕਿ ਉਹ ਬਿਹਤਰੀਨ ਕਾਮਯਾਬ ਨੁਸਖਾ ਮੇਰਾ ਹੋਇਆ, ਜਿਹੜਾ ਅੱਜ ਤੱਕ ਮੈਂ ਉਹ ਪਹਿਲੇ 1.5 ਰੁਪਏ ਦਾ ਕੈਪਸੂਲ ਬਣਦਾ ਸੀ, ਹੁਣ ਉਹ 4-5 ਰੁਪਏ ਬਣ ਜਾਂਦੇ ਨੇ, ਉਹ ਹੀ ਮੈਂ ਦੇਣਾ। ਬਾਕੀ ਉਹਨਾਂ ਨੂੰ ਜਿਹੜਾ ਮਤਲਬ ਠੰਡੇ ਜਿਹੜੇ ਅਰਕ ਜਾਂ ਠੰਡੀਆਂ ਚੀਜ਼ਾਂ ਦੇਸੀ, ਉਹ ਮੈਂ ਦੇਸੀ ਇਸਤੇਮਾਲ ਕਰਦਾ। ਔਰ ਤੀਸਰੀ ਚੀਜ਼ ਜਿਹੜੀ ਮੈਂ ਕਰਨਾ ਵਾਂ, ਜਿਹੜਾ ਕੋਈ ਨਹੀਂ ਕਰਦਾ, ਮੈਂ ਬਾਜਰੇ ਦੇ ਨਾਲ ਫੀਡ ਪਾਉਂਦਾ ਵਾਂ ਬਾਜੀਆਂ ਦੇ ਵਿੱਚ। ਔਰ ਇਹ ਜਿਹੜੀਆਂ ਮੈਂ ਗੱਲਾਂ ਕਰ ਰਿਹਾ ਬਿਲਕੁਲ ਇਮਾਨਦਾਰੀ ਨਾਲ, ਕਸਮਨ ਮੈਂ ਸਾਨੂੰ ਸਹੀ ਦੱਸ ਰਿਹਾ, ਬਾਜਰੇ ਦੇ ਨਾਲ, ਬਾਜਰੇ ਨਾਲ ਮੈਂ ਫੀਡ ਪਾਉਣਾ। ਉਹ ਕਿਸ ਵਜ੍ਹਾ ਤੋਂ ਫੀਡ? ਸੂਦ ਹਜ਼ਮ ਹੈ, ਉਹ ਨਾਲ ਬਾਜਰੇ ਨੂੰ ਵੀ ਛੇਤੀ ਹਜ਼ਮ ਕਰ ਦਿੰਦੀ ਹੈ ਅਤੇ ਨਾਲ ਛੇਤੀ ਹਜ਼ਮ ਵੀ ਹੋ ਜਾਂਦੀ ਹੈ। ਔਰ ਉਹਦੇ ਬਾਅਦ ਉਹ ਅੰਡਿਆਂ ਵਾਲੀ ਫੀਡ ਹੁੰਦੀ ਹੈ, ਉਹਦੇ 'ਚ ਐਨਰਜੀ ਵੀ ਹੁੰਦੀ ਕਾਫੀ ਸਾਰੀ, ਅਤੇ ਬਾਕੀ ਜਿਹੜਾ ਉਹਦਾ ਮਤਲਬ ਕਿ ਉਹਨਾਂ ਨੂੰ ਉਹਨੂੰ ਜਿਹੜਾ ਥਿੰਦਾ ਵਗੈਰਾ ਉਹ ਮਲਾਈ ਮਲੂਈ ਦੇ ਭੋਰੇ ਭਾਰੇ ਪਾ ਤੇ, ਅਤੇ ਉਸ ਤੋਂ ਬਾਅਦ ਮਕਸਦ ਬਦਾਮ ਬਦੂਮ ਹੋਏ ਉਹ ਉਹ ਚੀਜ਼ਾਂ ਲਹਿਦਾ ਰਹਿਣਾ। ਹਾਂ, ਲੇਕਿਨ ਇਹ ਜਿਹੜੀ ਤੀਸਰੀ ਚੀਜ਼ ਇਹ ਵੀ ਕੋਈ ਨਹੀਂ ਕਰਦਾ ਕਿ ਕੋਈ ਫੀਡ ਕੋਈ ਪਾਉਂਦਾ ਹੋਵੇ, ਲੇਕਿਨ ਮੇਰੇ ਕੋਲ ਜਿੰਨੇ ਮੇਰੇ ਸ਼ਾਗਿਰਦ ਜਾਂ ਬਹਿਣ ਖਲੋਣੇ ਨੇ ਸਭ ਦੇ ਸਾਹਮਣੇ ਮੈਂ ਫੀਡ ਪਾਉਣਾ। ਵਾਹ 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 ਵਾਹ, ਹਾਂਜੀ, ਇਹ 3-4 ਗੱਲਾਂ ਐਸੀਆਂ ਨੇ ਜਿਹੜੀਆਂ ਕੋਈ ਨਹੀਂ ਕਰਦਾ, ਕੋਈ ਨਹੀਂ ਕਰਦਾ, ਬਾਕੀ ਕੋਈ ਨਹੀਂ ਕਰਦਾ। ਅੱਛਾ ਉਸਤਾਦ ਜੀ, ਕਬੂਤਰ ਨੂੰ ਇੱਕ ਤਿਆਰੀ ਦੇਣੀ ਹੁੰਦੀ ਹੈ ਜੀ, ਉਹਨੂੰ ਸੂਈ ਦੇ ਨੱਕੇ 'ਚੋਂ ਲੰਘਾਉਣਾ ਹੁੰਦਾ, ਉਹਦੀ ਖਾਸ ਬਾਡੀ ਬਣਾ ਦੇਈਦੀ, ਹਾਂਜੀ, ਨਾ ਉਹ ਮੋਟਾ ਹੁੰਦਾ, ਠੀਕ, ਨਾ ਉਹ ਪੋਲਾ ਹੁੰਦਾ, ਠੀਕ, ਨਾ ਉਹ ਸਮਾਰਟ ਹੁੰਦਾ, ਨਾ ਉਹਨੇ ਸਿੱਪ ਕੱਢੀ ਹੁੰਦੀ ਹੈ, ਪਰਫੈਕਟ ਇੱਕ ਬਾਡੀ ਬਣਦੀ ਹੈ ਬਾਜ਼ੀ ਵਾਲੀ ਰਾਤ ਨੂੰ ਜਾਂ ਥੋੜ੍ਹਾ ਫਿਰਤਾਂ 'ਚ ਖਾ ਕੇ ਬਣਦੀ। ਹਾਂਜੀ, ਬਾਡੀ ਨੂੰ ਬਣਾਉਣ ਵਾਸਤੇ ਬਿਹਤਰੀਨ ਟ੍ਰੇਨਿੰਗ ਕੀ ਹੈ, ਮਾਰਕੁਟਾਈ ਕੀ ਹੈ, ਅਤੇ ਬਿਹਤਰੀਨ ਡਾਇਟ ਕੀ ਤੁਹਾਡੇ ਮੁਤਾਬਿਕ ਜਾਂ ਜੋ ਤੁਸੀਂ ਕਰਦੇ ਹੋ? ਵੇਖੋ ਜੀ, ਮੈਂ ਪਹਿਲੇ ਕਹਿ ਬੈਠਾ ਵਾਂ ਕਿ ਮੈਂ ਜਿਹੜੀ ਗੱਲ ਕਰ ਰਿਹਾ ਬਿਲਕੁਲ ਇਮਾਨਦਾਰੀ ਨਾਲ ਕਰ ਰਿਹਾ। ਹਾਂ, ਮੈਂ ਸਿਰਫ 8 ਦਿਨ ਪਹਿਲੇ ਖੁਰਾਕ ਦੇਣੀ ਸ਼ੁਰੂ ਕਰਨਾ, ਕਿਉਂਕਿ ਮੈਂ 1-2 ਵਾਰੀ ਤਜਰਬਾ ਵੀ ਕੀਤਾ, ਅਗਰ ਮੈਂ 10-15 ਦਿਨ ਪਹਿਲੇ ਖੁਰਾਕ ਸ਼ੁਰੂ ਕੀਤੀ ਨਾ ਤਾਂ ਉਹ ਕਬੂਤਰ ਮੇਰੇ ਬਹਿੰਦੇ ਹੀ ਨਹੀਂ ਗੇ, ਰਾਤ ਰਹਿ ਜਾਂਦੇ ਨੇ, ਸਵੇਰੇ ਹੀ ਬਹਿਣਗੇ ਭਾਵੇਂ ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਗਰਮੀ ਹੋਵੇ। ਗਰਮੀ ਦਾ ਤੁਸੀਂ ਗੱਲ ਛੇੜੀ, ਗਰਮੀ ਦੇ ਵਿੱਚ ਵੀ ਮੇਰਾ ਲਾਹੌਰ ਦਾ ਰਿਕਾਰਡ ਮੇਰਾ ਹੀ ਹੈਗਾ ਜੀ, ਉਹ 1992-93 ਦੀ ਗੱਲ ਹੈ, ਉਦੋਂ ਗਰਮੀ ਪਈ ਸੀ 118.9 ਤਕਰੀਬਨ 119 ਦਰਜੇ ਬਣਦੀ, ਉਹ ਯਾਨੀ ਕਿ 49 ਦਰਜੇ ਸੀ ਤਕਰੀਬਨ। ਉਹਦੇ ਵਿੱਚ ਬਾਕੀਆਂ ਦਾ ਮੈਨੂੰ ਨਹੀਂ ਪਤਾ, ਅਤੇ ਚੌਧਰੀ ਸਖੀ ਸਾਹਿਬ ਦਾ ਮੈਨੂੰ ਪਤਾ ਕਿ 7:10 'ਤੇ ਉਹਨਾਂ ਦਾ 7ਵਾਂ ਕਬੂਤਰ ਬਹਿ ਗਿਆ ਸੀ, ਔਰ ਉਹ ਵੀ ਮਰ ਗਿਆ ਸੀ, ਸੰਭਾਲਿਆ ਨਹੀਂ ਸੀ ਗਿਆ। ਵਾਹ! ਔਰ ਬਾਕੀ ਲਾਹੌਰ ਵੀ ਤਕਰੀਬਨ 8 ਵਜੇ ਸਾਰੇ ਹੀ ਬਹਿ ਗਏ ਸਨ, ਉਹ ਇੱਕ ਅੱਧਾ ਕਬੂਤਰ ਪਤਾ ਨਹੀਂ, ਮੈਨੂੰ ਯਾਦ ਨਹੀਂ ਗਾ, ਮੇਰਾ ਖਿਆਲ ਅੱਲਾ ਬਖਸ਼ੇ ਅਖਲਾਕ ਖਾਨ ਸਾਹਿਬ ਦਾ ਸੀ ਜਾਂ ਕਿਹਦਾ ਸੀ, ਇੱਕ ਅੱਧਾ ਕਬੂਤਰ ਕੋਈ 12 ਵਜੇ ਦੇੜ ਗੇੜ ਬੈਠਾ ਸੀ, ਜਾਂ ਇਹ ਪਤਾ ਨਹੀਂ ਬੰਦਾ ਦਾ ਨਾਮ ਮੇਰੇ ਜ਼ਿਹਨ 'ਚ ਪੂਰਾ ਨਹੀਂ ਹੈਗਾ। ਅਤੇ ਮੇਰਾ ਪਹਿਲਾ ਕਬੂਤਰ 9:45 ਬੈਠਾ ਸੀ,
तो सतवां कबूतर मेरा 12:38 बैठा सी उस गर्मी दे विच वी, ते इहो ही मेरा वलैती दवाइयां सन, ते इहो ही चीज़ां सन मेरी। अच्छा, वलैती दवाइयां च भावें तुसीं चीज़ ना दसो, हाँ जी, लेकिन उहनां दी तसीर की, उहनां दा फंक्शन की है? उहदा इक दा फंक्शन हैगा ज़हन नूं मतलब सुन करना, एक स्टीराइड सारी बॉडी नूं मतलब कि लोया कर दिंदा, लोया नहीं वो उहदा फंक्शन जिहड़ा उहनूं तेज़ करदा, हाँ जी, खून तेज कर, हाँ जी, हाँ जी। तो उस तो बाद एक पठिया के जेडे पठिया की मजबूती है, तो एक पेन किलर है, ये चार चीज़ों का कंबीनेशन बनाया मैं, तो वह मैं देना। देसी चीज़ा भी ऐड करते हैं? देसी चीज़ा वो नहीं मैं कभी ऐड की, हूँ जी कबूतरबाजी चल रही ना अक्सरीयत मैं वेख्या तो सुनया ਉਹ ਵਿੱਚ ਦੁਆਲ ਮਿਕਸ ਦੇ ਵਿੱਚ ਚੀਜ਼ਾਂ ਵਿੱਚ ਬਲੈਤੀ ਵਿੱਚ ਪਾ ਦਿੰਦੇ ਨੇ, ਅਤੇ ਮੇਰੇ ਖਿਆਲ 'ਚ ਦੁਆਲ ਮਿਕਸ ਅਗਰ ਸਹੀ ਹੈਗੀ ਨਾ ਤਾਂ ਉਹਦੇ 'ਚ ਕੋਈ ਬਲੈਤੀ ਚੀਜ਼ ਪਾਉਣ ਦੀ ਲੋੜ ਕੋਈ ਨਹੀਂ ਹੈਗੀ। ਹਾਂ, ਤਾਂ ਉਹਦੇ ਵਿੱਚ ਕਸਤੂਰੀ ਦਾ ਇਸਤੇਮਾਲ ਹੁੰਦਾ ਅਤੇ ਉਹ ਸਾਰੀ ਕਸਰ ਨਿਕਲ ਜਾਂਦੀ। ਲੇਕਿਨ ਬੰਦਿਆਂ ਦੀ ਸੋਚ ਆਪਣੀ ਆਪਣੀ, ਹਰ ਬੰਦਾ ਹੀ ਆਪਣੀ ਥਾਂ 'ਤੇ ਲੱਗਾ ਹੈ। ਅੱਛਾ ਉਸਤਾਦ ਜੀ, ਉਸਤਾਜ਼ਾ ਕਰਾਮ ਚਾਰ ਚਾਰ 5-5 ਲੱਖ ਰੁਪਏ ਦੀ ਮਜੂਨ ਬਣਾਉਂਦੇ ਨੇ ਔਰ ਫਿਰ ਵੀ ਇਸ ਘਰਾਂ 'ਚ ਕਬੂਤਰ ਨਹੀਂ ਭਾ ਪੈਂਦੇ, ਜਿਹੜੇ ਤੁਸੀਂ ਮੈਡੀਸਨ ਨੂੰ ਲੈ ਕੇ ਚੱਲੇ ਔਰ ਉਹ ਦੇ ਰਹੇ ਹੋ, ਔਰ ਸਸਤਾ ਇੱਕ ਚੀਜ਼ ਹੈ, ਸਸਤੀ ਚੀਜ਼ ਹੈ, 4-5 ਰੁਪਏ ਦਾ ਕੈਪਸੂਲ ਤਿਆਰ ਹੋ ਰਿਹਾ ਅੱਜ ਕੱਲ੍ਹ, ਅੱਜ ਕੱਲ੍ਹ, ਹਾਂਜੀ, ਜਦੋਂ ਕਰਦੇ ਸੀ ਉਦੋਂ 1.5-2 ਰੁਪਏ ਸਾਰੇ, 1.5 ਰੁਪਏ ਲੱਗਦਾ ਸੀ। ਤੇ ਉਹ ਕੀ ਸਮਝਦੇ ਉਹਨਾਂ ਦੀ ਕਬੂਤਰਬਾਜ਼ੀ ਠੀਕ ਹੈ ਜਿਹੜੇ ਐਡੀ ਮਹਿੰਗੀ ਕਰ? ਨਹੀਂ ਜੀ ਨਹੀਂ, ਮੇਰੇ ਖਿਆਲ ਦੇ ਵਿੱਚ ਬਹੁਤੇ ਸਾਰੇ ਉਸਤਾਦ ਨੇ, ਹੁਣ ਇਹ ਮਤਲਬ ਇਹ ਗੱਲ ਚੁਬੜੀ ਬਹੁਤੀ ਹੈ ਲੋਕਾਂ ਨੂੰ, ਉਸਤਾਦਾਂ ਨੂੰ, ਉਹ ਸ਼ਾਗਿਰਦਾਂ ਦੇ ਜਾਂ ਵਾਕਫਕਾਰਾਂ ਦੇ ਕਬੂਤਰ ਉਡਾਉਂਦੇ ਨੇ ਅਤੇ ਉਹ ਐਵੇਂ ਕਹਿ ਦੇਣਗੇ ਜੀ ਇੰਨੇ ਲੱਖ ਰੁਪਇਆ ਲੱਗ ਗਿਆ ਅਤੇ ਫਲਾਨ ਅਤੇ ਢੀਂਗ ਅਤੇ ਜੇ ਤੋਂ ਰੋਬ ਆਪਣਾ ਬਣਾਉਣ ਵਾਸਤੇ। ਲੇਕਿਨ ਇਸ ਐਸੀ ਕੋਈ, ਹੁਣ ਵੇਖੋ ਨਾ ਤੁਸੀਂ 5 ਸਾਲਾਂ ਵਾਸਤੇ ਅਗਰ ਮਜੂਨ ਬਣਾਉਣੀ, ਤੁਸੀਂ ਕਸਤੂਰੀ ਪਾਉਣੀ ਹੈ ਅਤੇ ਇਸ ਵੇਲੇ ਕਸਤੂਰੀ ਮੇਰਾ ਕੋਲ 1.5 ਲੱਖ ਰੁਪਏ ਤੋਲਾ ਹੋਈ ਪਈ, ਇਸ ਤੋਂ ਵੀ ਉੱਤੇ ਹੋਣੀ ਅਤੇ ਉਸ ਤੋਂ ਉੱਤੇ ਹੀ ਹੋਏਗੀ ਅਤੇ ਉਹ ਤੁਸੀਂ ਇਕੱਠੀ ਲੈ ਕੇ ਬਣਾ ਲਓ ਅਤੇ ਉਹਦਾ 10 ਲੱਖ ਰੁਪਏ ਆਪੇ ਲੱਗ ਜਾਣਾ। ਹਾਂ, ਅਤੇ ਵੇਖਣਾ ਤਾਂ ਇਹ ਵੇ ਕਿ ਜਿਹੜੀ ਤੁਸੀਂ ਉਹਨੂੰ ਗੋਲੀ ਦੇ ਕੇ ਉਡਾ ਰਿਹਾ ਜੇ, ਉਹ ਖੁਰਾਕ ਜਿਹੜੀ ਦੇ ਕੇ ਤੁਸੀਂ ਉਡਾਇਆ ਉਹ ਕਿੰਨੇ ਕੁ ਦੀ ਪੈਂਦੀ? ਉਹ ਕਸਤੂਰੀ ਵਾਲੀ ਵੀ ਹੋਏਗੀ ਤਾਂ 400-500 ਰੁਪਇਆ 600 ਰੁਪਇਆ ਲੱਗ ਜਾਏਗਾ, ਹੋਰ ਕੀ ਹੋਏਗਾ? ਸਹੀ ਗੱਲ, ਇਸ ਤੋਂ ਬਾਅਦ ਕੀ ਲੱਗਣਾ ਕਿ ਕਸਤੂਰੀ ਜਿਹੜੀ ਆ, ਅਗਰ ਬੰਦਾ ਜਿਹੜਾ ਉਹ ਬਾਜਰੇ ਜਿੰਨੀ ਉਹਨੇ ਖਾਣੀ ਹੁੰਦੀ ਸਾਰੀ, ਬਾਜਰੇ ਦਾਣੇ ਜਿੰਨੀ, ਅਤੇ ਕਬੂਤਰ ਨੂੰ ਕਿੰਨੀ ਕੁ ਪੈ ਜਾਏਗੀ? ਹਾਂ, ਅਤੇ ਇਹ ਸਾਰਾ ਇਹ ਡਰਾਮਾ ਹੈਗਾ ਸਿਰਫ, ਕੋਈ ਇਹਦੀ ਹਕੀਕਤ ਕੋਈ ਨਹੀਂ ਹੈਗੀ, ਮੇਰੀ ਨਜ਼ਰ 'ਚ ਇਹਦੀ ਕੋਈ ਹਕੀਕਤ ਨਹੀਂ ਹੈਗੀ। ਅੱਛਾ ਉਸਤਾਦ ਜੀ, ਫਿਰਤਾਂ ਚੱਲ ਰਹੀਆਂ, 8 ਦਿਨ ਪਹਿਲੇ ਤੁਸੀਂ ਖੁਰਾਕ ਸ਼ੁਰੂ ਕਰਦੇ ਹੋ, ਕਿਸ ਤਰ੍ਹਾਂ ਖੁਰਾਕ? ਕਈਆਂ ਦਿਨਾਂ 'ਚੋਂ, ਕਈ ਵਾਰੀ 8 ਦਿਨਾਂ ਤੋਂ ਵੀ ਘਟਾ ਲੈਂਦਾ। ਅੱਛਾ, 8 ਦਿਨਾਂ ਤੋਂ ਵੀ ਘੱਟ ਗਈ। ਖੁਰਾਕ ਕਿਸ ਤਰ੍ਹਾਂ ਦਿੰਦੇ ਹੋ, ਕਿੰਨੀ ਮਿਕਦਾਰ 'ਚ ਦਿੰਦੇ ਹੋ, ਕੀ ਟਾਈਮਿੰਗ ਰੱਖੀਆਂ ਹੋਈਆਂ? ਮੇਰੀ ਕਬੂਤਰਬਾਜ਼ੀ ਸ਼ੁਰੂ ਹੁੰਦੀ ਹੈ ਜੀ ਸਵੇਰੇ ਤਕਰੀਬਨ 3:30-4 ਵਜੇ। ਲੋਕ ਅੱਜ ਕੱਲ੍ਹ ਮੈਂ ਵੇਖਦਾ ਵਾਂ ਕਬੂਤਰ ਪਲਟਾ ਕੇ ਉਡਾਉਂਦੇ ਨੇ ਕਿ ਸਵੇਰੇ ਪੋਟਾ ਪਲਟਾ ਦਿੱਤਾ। ਮੈਂ ਕਬੂਤਰਾਂ ਆਪਣਿਆਂ ਨੂੰ ਨਾਸ਼ਤਾ ਕਰਾਉਣਾ ਸਵੇਰੇ। ਅੱਛਾ, ਇੱਕ ਅੱਧੀ ਗੋਲੀ ਜਿਹੜੀ ਨਾ ਤਾਕਤ ਵਾਲੀ, ਜਿਹਦੇ 'ਚ ਮਤਲਬ ਦੇਸੀ ਚੀਜ਼ਾਂ ਹੈ ਜੀ, ਬਦਾਮਾਂ ਦੇ ਵਿੱਚ ਉਹਦੇ ਦੇਸੀ ਮਤਲਬ ਤਾਕਤਵਰ ਚੀਜ਼ਾਂ, ਮਸਲਨ ਜਵਾਰ ਮੋਰਾ ਹੋ ਗਿਆ, ਸੁੱਚੇ ਮੋਤੀ ਹੋ ਗਿਆ, ਅਤੇ ਇਸ ਤਰ੍ਹਾਂ ਕਰਕੇ ਮੁਖਤਲਿਫ 2-4 ਚੀਜ਼ਾਂ ਪਾ ਕੇ ਤਾਕਤਵਰ ਚੀਜ਼ ਜਿਹੜੀ ਹੈ ਉਹਦਾ ਮੈਂ ਨਾਸ਼ਤਾ ਕਰਾਉਂਦਾ। ਉਹ ਗੋਲੀ ਇੱਕ ਦੇ ਕੇ ਨਾਲ ਮੈਂ ਉਹਨੂੰ ਠੰਡਾ ਪਾਣੀ ਦੇਣਾ ਹੁੰਦਾ, ਠੰਡੇ ਤੋਂ ਮੁਰਾਦ ਇਹ ਦੇਸੀ, ਜਿਹੜਾ ਮਤਲਬ ਪਿਆਸ ਵੀ ਬੁਝਾਉਂਦਾ ਅਤੇ ਨਾਲ ਉਹਨੂੰ ਮਤਲਬ ਗਰਮੀ ਵੀ ਨਹੀਂ ਲੱਗਣ ਦਿੰਦਾ। ਐਡੀ ਨਾਗੇ ਵਾਲੇ ਦਿਨ ਦੀ ਗੱਲ ਕਰ ਰਹੇ? ਇਹ ਨਾਗੇ ਵਾਲੇ ਦਿਨ ਨਹੀਂ, ਜਦੋਂ ਮੈਂ ਉਡਾਉਣਾ ਸਵੇਰੇ ਉਦੋਂ ਹੀ ਮੈਂ ਦੇ ਕੇ ਉਡਾਉਣਾ। ਅੱਛਾ, ਨਾਗੇ ਵਾਲੇ ਦਿਨ ਤੂੰ 'ਚ ਪਾਣੀ ਪੂਣੀ ਪਿਆ ਦੀ ਦੇਣਾ ਅਤੇ ਸਵੇਰੇ ਜਦੋਂ ਉਡਾਉਣੇ ਨਾ ਉਦੋਂ ਮੈਂ ਉਹ ਗੋਲੀ ਨਾਲ ਦੇਣਾ ਵਾ ਅਤੇ ਨਾਲ ਪਾਣੀ ਵੀ ਦੇ ਛੱਡਣਾ, ਠੰਡਾ ਪਾਣੀ। ਜ਼ਿਆਦਾ ਅਰਕ ਹੁੰਦੇ ਨੇ ਮੇਰੇ ਕੋਲ, ਜ਼ਿਆਦਾ ਮੈਂ ਅਰਕ ਦਾ ਇਸਤੇਮਾਲ ਕਰਨਾ ਕਿ ਕਿੱਥੇ ਬੰਦਾ ਭਿਉਵੇ ਚੀਜ਼ਾਂ ਅਤੇ ਉਹਦੇ ਬਾਅਦ ਸਵੇਰੇ ਉਹਦਾ ਪਾਣੀ ਕੱਢੋ ਅਤੇ ਨਿਚੋੜੋ ਅਤੇ ਕਰੋ, ਇਕੱਲਾ ਮੈਂ ਬੰਦਾ ਹੁੰਦਾ ਵਾਂ ਅਤੇ ਉਹ ਮਕਸਦ ਇਹ ਕਿ ਉਹ ਜ਼ਿਆਦਾ ਅਰਕਾਂ ਦਾ ਇਸਤੇਮਾਲ ਮੈਂ ਕਰ। ਹਾਂਜੀ, ਫਿਰ ਸਵੇਰ ਨਾਸ਼ਤਾ ਕਰਾ, ਸਵੇਰ ਨਾਸ਼ਤਾ ਕਰਾ ਕੇ ਉਡਾਉਣ ਡੱਕ ਵਾਲੇ ਦਿਨ ਦੀ ਅਸੀਂ ਗੱਲ ਕਰਾਂਗੇ। ਡੱਕ ਵਾਲੇ ਦਿਨ, ਡੱਕ ਵਾਲੇ ਦਿਨ ਉਡਾਉਣ ਵਾਲੇ ਦਿਨ ਦਾ ਵੀ ਇਹੀ ਤਰੀਕਾ ਕਰ, ਉਡਾਉਣ ਡੱਕ ਵਾਲੇ ਦਿਨ ਵੀ ਮੈਂ ਲਾਜ਼ਮ ਉਹਨਾਂ ਨੂੰ ਨਾਸ਼ਤਾ ਕਰਾਉਣਾ ਹੀ ਹੁੰਦਾ, ਕਰਾਤਾ ਨਾਸ਼ਤਾ। ਉਹਦੇ ਬਾਅਦ ਫਿਰ ਮੈਂ 10 ਵਜੇ ਉਹਨਾਂ ਨੂੰ ਭੋਰੇ ਭਾਰੇ ਪਾਏ ਜਾਂਦੇ, ਮਲਾਈ ਦੇ ਭੋਰੇ ਮੈਂ ਪਾਉਂਦਾ ਵਾ, ਹੋਰ ਨਹੀਂ ਕਿਸੇ ਚੀਜ਼ ਦੇ। ਅਤੇ ਉਹ 10 ਵਜੇ ਉਹਦੇ ਬਾਅਦ ਫਿਰ 12-1 ਵਜੇ ਦੇ ਇੜ ਗੇੜ ਉਹ ਬਾਜਰਾ ਅਤੇ ਫੀਡ ਰਲਾ ਕੇ ਉਹ ਰਝਾ ਕੇ ਮੈਂ ਖੋਣਾ ਬਿਲਕੁਲ, ਜਿੰਨਾ ਚਿਰ ਛੱਡ ਕੇ ਪਿਛੇ ਹਟ ਜਾਣਗੇ
ਉੱਥੋਂ ਤੱਕ ਹੁੰਦਾ ਔਰ ਉਹ ਰਾਤੀ 9-10 ਵਜੇ ਨਾਲ ਉਹ ਖਤਮ ਹੋ ਜਾਂਦਾ ਫੀਡ ਦੇ ਨਾਲ। ਹਾਂ ਉਹ ਹਜ਼ਮ ਹੋ ਜਾਂਦਾ ਉਹਦੇ ਬਾਅਦ ਫਿਰ ਉੱਥੇ ਜਿਹੜਾ ਵੇਖਿਆ ਕਿ ਜ਼ਰਾ ਜ਼ਿਆਦਾ ਭੁੱਖਾ ਲੱਗਦਾ ਪਿਆ ਉਹਨੂੰ ਫਿਰ ਕੋਈ ਇੱਕ ਦੋ ਗੋਲੀਆਂ ਕਿਸੇ ਨੂੰ 4 ਕਿਸੇ ਨੂੰ 2 ਕਿਸੇ ਨੂੰ 3 ਉਹ 4 ਕੁ ਵਜੇ ਤੱਕ ਫਿਰ ਉਹ ਹਜ਼ਮ ਹੋ ਜਾਂਦਾ 4 ਵਜੇ ਫਿਰ ਇੱਕ ਇੱਕ ਦੇ ਦਿੱਤੀ। ਇਹ ਜੀ ਮੇਰਾ ਤਾਂ ਇਹ ਤਰੀਕਾ ਕਾਰ ਹੈ ਮੈਨੂੰ ਮਤਲਬ ਪਲਟਾਉਂਦੇ ਨਹੀਂ ਤੁਸੀਂ? ਨਾ ਜੀ ਮੈਂ ਪਹਿਲੀ ਗੱਲ ਕੀਤੀ ਕਿ ਮੈਂ ਜਿਹੜੀ ਗੱਲ ਕਰ ਰਿਹਾ ਕਸਮੀਆਂ ਕਰ ਰਿਹਾ ਮੈਂ ਅੱਜ ਤੱਕ ਕਦੇ ਇਹ ਸੋਚਿਆ ਹੀ ਨਹੀਂ ਕਿ ਮੈਂ ਖੁਦ ਵੀ ਸਪੋਰਟਸਮੈਨ ਰਿਹਾ ਵਾਂ ਪਾਕਿਸਤਾਨ ਲੈਵਲ 'ਤੇ 2-3 ਗੇਮਾਂ ਦੇ ਵਿੱਚ। ਹੁਣ ਮੈਂ ਨਹੀਂ ਕਦੀ ਵੇਖਿਆ ਕਿ ਭਲਵਾਨ ਉੱਠੇ ਜਾਂ ਕਬੱਡੀ ਦਾ ਪਲੇਅਰ ਉੱਠੇ ਜਿਹੜੀਆਂ ਗੇਮਾਂ ਮੈਂ ਕਰਦਾ ਨੇ ਜਾਂ ਬਾਡੀ ਬਿਲਡਰ ਹੋਵੇ ਜਿਹੜਾ ਮੈਂ ਵੀ ਰਿਹਾ ਵਾਂ ਕਿ ਉੱਠ ਕੇ ਪਹਿਲੇ ਉਲਟੀਆਂ ਕਰੀਏ ਮੈਦਾ ਸਾਫ਼ ਕਰੀਏ ਅਤੇ ਮੁੜ ਕੇ ਵਰਜਿਸ਼ ਕਰਕੇ ਅਤੇ ਫਿਰ ਖਾਣਾ ਸ਼ੁਰੂ ਕਰ ਦਈਏ ਅਤੇ ਇਹ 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 ਮੇਰੇ ਹਿਸਾਬ ਨਾਲ ਅਸੂਲ ਦੇ ਖਿਲਾਫ਼ ਹੈਗਾ ਅਸੂਲ ਦੇ ਖਿਲਾਫ਼। ਹੁਣ ਜਿਹੜੇ ਪਲਟਾ ਕੇ ਉਡਾਉਂਦੇ ਨੇ ਉਹਨਾਂ ਨੇ ਕੋਈ ਇੰਡੀਆ ਫਤਿਹ ਤਾਂ ਨਹੀਂ ਕਰ ਲਿਆ? ਹਾਂ ਜੇ ਉਹਨਾਂ ਦੇ ਸ਼ਾਮ ਨੂੰ ਬਹਿੰਦੇ ਨੇ ਜਿਹੜੇ ਨਹੀਂ ਪਲਟਾਉਂਦੇ ਉਹਨਾਂ ਦੇ ਵੀ ਸ਼ਾਮ ਨੂੰ ਬਹਿ ਜਾਂਦੇ ਨੇ। ਸਹੀ ਗੱਲ, ਇਹਦਾ ਮਤਲਬ ਖਾਸ ਫਰਕ ਤਾਂ ਨਹੀਂ। ਅੱਛਾ ਇੱਕ ਚੀਜ਼ ਕਹੀ ਜਾਂਦੀ ਕਿ ਲਾਹੌਰੀ ਗੇਮ 'ਚ ਨਾ ਪਲਟਾਉਣਾ ਬੜਾ ਜ਼ਰੂਰੀ ਹੈ। ਨਹੀਂ ਜੀ ਕੋਈ ਬਿਲਕੁਲ ਗਲਤ ਗੱਲ ਹੈ ਜੀ ਲਾਹੌਰੀ ਕੀ ਕੋਈ ਗਰਮੀ ਉਹ ਇੱਥੇ ਵੱਖਰੀ ਪੈ ਜਾਂਦੀ ਕੋਈ ਸਾਰਿਆਂ ਨੂੰ ਇਕੱਠੀ ਪੈਣੀ ਹੈ। ਇਹਦਾ ਪਲਟਾਉਣ ਦਾ ਮੈਂ ਜੋ ਸਮਝਿਆ ਨਾ ਉਹ ਅਕਸਰੀਅਤ ਕਬੂਤਰਾਂ ਦੇ ਪੋਟੇ ਦੇ ਵਿੱਚ ਬਾਜਰਾ ਰਹਿ ਜਾਂਦਾ ਜਿਹੜਾ ਬਾਜਰਾ ਜ਼ਿਆਦਾ ਦੇਰ ਬਾਅਦ ਹਜ਼ਮ ਹੁੰਦਾ ਇਹ ਚਨਿਆਂ ਨਾਲ ਵੀ ਦੇਰ ਨਾਲ ਹਜ਼ਮ ਹੁੰਦਾ। ਉਹ ਬਾਜਰਾ ਜਦੋਂ ਬਚ ਰਹਿ ਜਾਂਦਾ ਵਿੱਚ ਪੋਟੇ ਦੇ ਉਹ ਕਬੂਤਰ ਨੂੰ ਮਤਲਬ ਤੰਗ ਕਰਦਾ ਉਹ ਜਦੋਂ ਕਬੂਤਰ ਉੱਡ ਕੇ ਆ ਕੇ ਬਹਿੰਦਾ ਉਹਦੇ ਪੋਟੇ ਦੇ ਵਿੱਚ ਹੁੰਦਾ ਉਹ ਕਬੂਤਰ ਤਲਖ ਹੋ ਜਾਂਦਾ ਉਹਦੇ ਬਾਅਦ ਆ ਕੇ ਬਹਿੰਦਾ ਤਾਂ ਛੇਤੀ ਸਮਝਦਾ ਨਹੀਂਗਾ ਅਤੇ ਉਹ ਜਦੋਂ ਮਤਲਬ ਉਹਨੂੰ ਪਲਟਾਓ ਨਾ ਤਾਂ ਉਹਦੇ ਵਿੱਚੋਂ ਉਹਦੇ ਬਾਜਰਾ ਨਿਕਲੇਗਾ ਉਹ ਇੱਕ ਦਾਣੇ ਕੁਛ ਨਾ ਕੁਛ ਨਿਕਲ ਆਉਂਦਾ ਨਿਕਲ ਆਉਂਦਾ ਔਰ ਉਹਦੀ ਨਿਸ਼ਾਨੀ ਮੈਂ ਸਾਰਿਆਂ ਲੋਕਾਂ ਨੂੰ ਦੱਸਣਾ ਚਾਹੁੰਦਾ ਵਾਂ ਜਿਨ੍ਹਾਂ ਨੂੰ ਨਹੀਂ ਪਤਾ ਅਕਸਰੀਆਂ ਨੂੰ ਪਤਾ ਜਿਸ ਕਬੂਤਰ ਦੇ ਪੋਟੇ 'ਚ ਬਾਜਰਾ ਰਹਿ ਜਾਏਗਾ ਨਾ ਉਹ ਆ ਕੇ ਬਵੇਗਾ ਨਾ ਅਤੇ ਉਹ ਅੱਖਾਂ ਜਿਹੜੀਆਂ ਨੇ ਉਹ ਚਮਕੇਗਾ ਬੰਦ ਕਰੇਗਾ ਖੋਲ੍ਹੇਗਾ ਇੰਜ ਇੰਜ ਕਰਕੇ ਅਤੇ ਕਰਦਾ ਰਹੇਗਾ ਉਹ ਸਮਝੋ ਉਹਦੇ ਪੋਟੇ 'ਚ ਬਾਜਰਾ ਭਾਵੇਂ 10 ਦਾਣੇ ਨੇ ਅਤੇ ਭਾਵੇਂ 2 ਦਾਣੇ ਨੇ ਅਤੇ ਭਾਵੇਂ ਜੇ ਜਿੰਨਾ ਉਹ ਬਾਜਰਾ ਉਹਦੇ 'ਚ ਹੋਏਗਾ ਉਸ ਨੂੰ ਤੁਸੀਂ ਪਲਟਾ ਦਿਓ ਕਬੂਤਰ ਠੀਕ ਹੋ ਜਾਂਦਾ। ਉਹ ਬਾਕੀ ਰਹਿ ਗਿਆ ਮਸਲਾ ਜਿਹੜਾ ਵੀ ਫਲਾਣੀ ਚੀਜ਼ ਨਾਲ ਉੱਡ ਗਿਆ ਅਤੇ ਫਲਾਣੀ ਚੀਜ਼ ਨਾਲ ਉੱਡ ਗਿਆ ਇਸ ਗੱਲ ਨੂੰ ਮੈਂ ਨਹੀਂ ਮੰਨਦਾ। ਉਹ ਇਸ ਤਰ੍ਹਾਂ ਕਿ ਬੇਸਿਕ ਕਬੂਤਰ ਹੁੰਦਾ ਕਬੂਤਰ ਨਹੀਂ ਉੱਡਣਾ ਹੁੰਦਾ ਕਬੂਤਰ ਦੀ ਕਪੈਸਿਟੀ ਜਿਹੜੀ ਨਾ ਉਹ ਹੀ ਹੁੰਦੀ ਸਾਰਾ ਕੁਛ ਉਹ ਜਿਹੜੀ ਜਿਸ ਤਰ੍ਹਾਂ ਹੁੰਦਾ ਨਾ ਟੈਲੈਂਟ ਜਿਹੜਾ ਅੱਲਾਹ ਦਿੱਤਾ ਗਿਆ ਹੁੰਦਾ ਉਹ ਜਿਹੜਾ ਕਬੂਤਰ ਜਿਹੜੇ ਉੱਡਣ ਵਾਲੇ ਹੁੰਦੇ ਖਾਸ ਜ਼ਿਆਦਾ ਪਰਵਾਜ਼ੀ ਉਹ ਕਬੂਤਰ ਹੀ ਵੱਖਰੇ ਹੁੰਦੇ ਨੇ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਉਹਦਾ ਮੈਂ ਮਿਸਾਲ ਕਈ ਵਾਰੀ ਦੇ ਬੈਠਾ ਵਾਂ ਕਿ ਅਗਰ ਮੇਰੇ ਕੋਲ ਮੋਟਰਸਾਈਕਲ ਨਾ 125 ਸੀਸੀ ਅਤੇ ਤੁਹਾਡੇ ਕੋਲ ਹੈਗਾ 300 ਸੀਸੀ ਅਤੇ ਮੈਂ ਜਹਾਜ਼ ਦਾ ਪੈਟਰੋਲ ਵੀ ਵਿੱਚ ਪਾ ਲਾਂਗਾ ਨਾ ਅਤੇ ਮੈਂ ਤੁਹਾਡੇ ਤੋਂ ਅੱਗੇ ਨਹੀਂ ਲੰਘ ਸਕਦਾ। ਹਾਂ ਉਹ ਕਬੂਤਰ ਹੀ ਚੰਗਾ ਹੋਏਗਾ ਅਤੇ ਉਹਨੇ ਉੱਡਣਾ ਭਾਵੇਂ ਦਵਾਈ ਜਿਹੜੀ ਮਰਜ਼ੀ ਦੇ ਦਿਓ ਜਿਹੜਾ ਕਬੂਤਰ ਮਾੜਾ ਹੋਏਗਾ ਅਤੇ ਇੱਕ ਚੰਗਾ ਹੋਏਗਾ ਜਦੋਂ ਤੁਸੀਂ ਉਹੀ ਦਵਾਈ ਚੰਗੇ ਨੂੰ ਦਿੱਤੀ ਹੋਏਗਾ ਹੋਰ ਤੋਂ ਵੱਧ ਜਾਏਗਾ ਅਗਰ ਥਲਵੇਂ ਵਾਲਾ ਵਧੇਗਾ ਤਾਂ ਉਹ ਵੀ ਤਾਂ ਵਧਣਾ ਵਾ। ਸਹੀ ਗੱਲ, ਇਸ ਵਾਸਤੇ ਉਹਦੀ ਜਿਹੜੀ ਕਬੂਤਰ ਦੀ ਕੁਆਲਿਟੀ ਆਪਣੀ ਹੈ ਨਾ ਉਹ ਹੋਣੀ ਬਹੁਤ ਜ਼ਰੂਰੀ ਹੈ। ਅੱਛਾ ਛੇੜਨਾ ਕਿਸ ਟਾਈਮ ਚਾਹੀਦਾ ਰਾਤ ਨੂੰ? ਟਾਈਮੋ ਟਾਈਮ ਮੈਂ ਜਿਹੜਾ ਦਿਨਾਂ ਜੀ ਮੈਂ ਜੋ ਕਰਨਾ ਨਾ ਉਹ ਮੈਂ ਤਕਰੀਬਨ 12 ਤੋਂ 1 ਵਜੇ ਰਾਤ ਤੱਕ ਕਰਨਾ ਵਾ ਕਿਉਂਕਿ ਉਹਦੀ ਡਿਊਰੇਸ਼ਨ ਜਿਹੜੀ ਨਾ ਉਹਦੀ ਉਹ ਦਵਾਈ ਦੀ ਉਹ ਤਕਰੀਬਨ 12-13 ਘੰਟੇ ਬਣ ਜਾਂਦੀ ਅਤੇ ਉਹ ਉਹਨਾਂ 'ਚ ਹੀ ਜਿੱਦਾਂ ਚਿਰ ਅਸਰ ਰਹਿਣਾ ਉਹਨਾਂ 'ਚ ਹੀ ਕਬੂਤਰ ਨਹੀਂ ਉੱਡਣਾ ਨਾ ਅਤੇ ਉਹ ਫਿਰ ਥੋੜ੍ਹਾ ਜਿਹਾ ਮਤਲਬ ਤਾਕਤ ਵੀ ਹੁੰਦੀ ਉਹਦੇ ਵਿੱਚ ਕੁਛ ਉਹ ਮਤਲਬ ਉਸ ਬੁਲੰਦੀ 'ਚ ਇੰਨੀ 'ਚ ਗਿਆ ਹੁੰਦਾ ਉਹ ਘੰਟਾ ਦੋ ਵੱਧ ਵੀ ਦੋ 'ਚ ਵੱਧ ਵੁੱਧ ਜਾਂਦੇ ਨੇ ਕੁਛ ਆਪੇ ਸ਼ਾਮ ਪੈ ਜਾਂਦੀ ਇਹ ਚੀਜ਼ ਹੈਗੀ ਮਤਲਬ ਕਿ ਟਾਈਮ ਡਿਊਰੇਸ਼ਨ ਤੁਸੀਂ ਹਾਂ ਉਹ ਜਿਹੜੀ ਨਾ 8-9 ਵਜੇ ਦੇਣ ਦੀ ਬਜਾਏ ਉਹ 12-1 ਵਜੇ ਤੱਕ ਜਿਸ ਵੇਲੇ ਵੀ ਮਤਲਬ ਵੇਖਿਆ ਕਿ ਕਬੂਤਰ ਦੇ ਹੁਣ ਪੋਟੇ 'ਚ ਕੋਈ ਚੀਜ਼ ਨਜ਼ਰ ਐਡੀ ਨਹੀਂ ਆ ਰਹੀ ਜਿਹੜੀ ਸਵੇਰ ਤੱਕ ਬਾਕੀ 4 ਘੰਟਿਆਂ 5 'ਚ ਹਜ਼ਮ ਨਾ ਹੋਵੇ ਉਹ ਫਿਰ ਮੌਤ ਹੋ ਜਾਂਦੀ। ਕਦੀ ਇੰਝ ਹੋਇਆ ਬੜਾ ਢੀਠ ਕਬੂਤਰ ਗੋਲੀ ਖਾ ਕੇ ਵਜਾ ਉੱਡਿਆ? ਨਹੀਂ ਜੀ ਉਹ ਗੋਲੀ ਤੋਂ ਉੱਡੇ ਤੋਂ ਬਗੈਰ ਕਬੂਤਰ ਰਹਿ ਹੀ ਨਹੀਂ ਸਕਦਾ। ਉਹ ਦੋ ਨਿਸ਼ਾਨੀਆਂ ਨੇ ਉਹਦੀਆਂ, ਇੱਕ ਤਾਂ ਕਬੂਤਰ ਉੱਠਦਿਆਂ ਸਮਾਨ 'ਚ ਵੜ ਜਾਏਗਾ ਉੱਡਦਿਆਂ ਨਾਲ ਹੀ 23-23 ਸਕਿੰਟ 'ਚ ਮੇਰੇ ਕਬੂਤਰ ਬੰਦ ਹੋਏ ਨੇ ਅਤੇ ਖੁੱਡੇ ਮੈਂ ਅਕਸਰੀਅਤ ਮੈਂ ਇੰਝ ਕਰਨਾ ਵਾਂ ਕਿ ਕਬੂਤਰ ਜਾਲ 'ਚ ਛੱਡੇ ਬੋਰ ਲਵਾ ਕੇ ਜਾਲ ਛੱਡ ਕੇ ਅਤੇ ਜਾਲ ਦਾ ਬੂਹਾ ਖੋਲ੍ਹਾ ਉਹਨਾਂ ਨੇ ਅੰਦਰੋਂ ਹੀ ਉੱਡ ਜਾਣਾ। ਇਹ ਨਹੀਂ ਕਰਨਾ ਕਿ ਬਾਹਰ ਬਹਾਓ ਅਤੇ ਝੱਟੀ ਮਾਰੋ ਅਤੇ ਯੇ ਅਤੇ ਮੈਂ
ਉਹ ਜਿਹੜਾ ਉਹ ਸਟੀਰਾਇਡ ਦਿੱਤਾ ਹੁੰਦਾ ਨਾ ਉਹ ਇਸ ਤਰੀਕੇ ਦਾ ਹੁੰਦਾ ਉਹਨੂੰ ਅਸਰ ਹੋਇਆ ਹੁੰਦਾ ਕਿ ਉਹ ਇਹੋ ਹੀ ਲੱਭਦਾ ਹੁੰਦਾ ਕਿ ਬੂਹਾ ਖੁੱਲ੍ਹੇ ਤਾਂ ਮੈਂ ਨਿਕਲਾਂ ਇਹ ਚੀਜ਼ ਹੈ ਠੀਕ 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 ਅਤੇ ਬਵੇਗਾ ਵੀ ਆ ਕੇ ਉਹ ਠੀਕ ਬਿਲਕੁਲ ਪੈਰਾਂ ਭਾਰ ਬਣੇ ਉਹਦੇ 'ਚ ਵੀ ਦੋ ਚੀਜ਼ਾਂ ਨੇ ਇੱਕ ਉਹ ਮਤਲਬ ਉਹਦਾ ਮੈਡੀਸਨ ਦਾ ਚੱਕਰ ਹੁੰਦਾ ਇੱਕ ਕਬੂਤਰ ਦੀ ਕੁਆਲਿਟੀ ਹੁੰਦੀ ਹੈ ਉਹਨਾਂ ਕਬੂਤਰਾਂ ਨੇ ਪੈਰਾਂ ਭਾਰ ਹੀ ਬਹਿਣਾ ਹੁੰਦਾ ਆ ਕੇ ਸਰ ਜੀ ਇੱਕ ਕਬੂਤਰ ਦੀ ਟਾਈਪ ਹੈਗੀ ਜਿਹੜੀ ਆਪ ਹੀ ਆ ਕੇ ਸੰਭਲ ਜਾਂਦੀ ਉਹਨਾਂ ਨੂੰ ਸਾਂਭਾ ਨਹੀਂ ਦੇਣਾ ਪੈਂਦਾ ਉਹ ਕਿਹੜੇ ਕਬੂਤਰ ਹੋਏ ਨੇ ਉਹ ਕਬੂਤਰ ਉਹੀ ਮੈਂ ਦੱਸਣ ਡਿਆ ਵੀ ਉਹ ਕਬੂਤਰ ਦੇ ਵਿੱਚ ਹੀ ਕੁਆਲਿਟੀ ਹੁੰਦੀ ਹੈ ਕਿ ਉਹਨਾਂ ਨੇ ਆ ਕੇ ਪੈਰਾਂ ਭਾਰ ਬਹਿਣ ਤੋਂ ਮੁਰਾਦ ਉਹ ਸੰਭਲੇ ਸੰਭਲਾਏ ਹੁੰਦੇ ਨੇ ਹਾਂ ਅਤੇ ਉਹ ਜਿਹੜੀ ਕੋਈ ਉਹਨਾਂ ਨੂੰ ਚੀਜ਼ ਕੋਈ ਦਿੱਤੀ ਹੁੰਦੀ ਹੈ ਉਹ ਵੀ ਕੋਈ ਐਸੀ ਉਹਨਾਂ ਨੂੰ ਮਤਲਬ ਕਿ ਸਾਈਡ ਇਫੈਕਟ ਦਾ ਐਸਾ ਕੋਈ ਨਹੀਂ ਹੁੰਦਾ ਕਿ ਉਹ ਬੁਰਾ ਬਣਾਵੇ ਕਬੂਤਰ ਉਹ ਠੀਕ ਠਾਕ ਬਹਿ ਜਾਂਦੇ ਨੇ ਆ ਕੇ ਆਰਾਮ ਨਾਲ ਇਹ ਚੀਜ਼ ਠੀਕ ਅੱਛਾ ਕਬੂਤਰ ਆ ਕੇ ਆਪਣੇ ਪੈਰਾਂ 'ਤੇ ਬੈਠਾ ਡਿੱਗਾ ਡਿੱਗਾ ਆ ਕੇ ਔਰ ਉਹ ਹਾਲਤ ਉਹਦੀ ਖਰਾਬ ਹੈ ਉਹਨੂੰ ਕੋਈ ਉਲਟਾ ਸਿੱਧਾ ਕਰਾਂਗੇ ਤਾਂ ਉਹ ਖਰਾਬ ਹੋਏਗਾ ਪੋਟਾ ਹੀ ਜਾਮ ਕਰ ਸਕਦਾ ਠੀਕ ਉਸਨੂੰ ਕਿਸ ਤਰ੍ਹਾਂ ਸਾਂਭਾਂਗੇ ਉਸ ਕਬੂਤਰ ਨੂੰ ਆ ਕੇ ਝੂਲੇ ਵੀ ਲਈ ਆ ਰਹੇ ਉਹਨੂੰ ਕਿਸ ਤਰ੍ਹਾਂ ਸਾਂਭਾਂਗੇ ਕਿ ਉਹ ਠੀਕ ਹੋਈਏ ਔਰ ਉਸ ਤੋਂ ਅਗਲੀ ਸਟੇਜ ਆ ਕੇ ਅਗਰ ਪੋਟਾ ਰੋਕ ਗਿਆ ਥੋੜ੍ਹਾ ਬਹੁਤਾ ਤਾਂ ਫਿਰ ਕੀ ਕਰਾਂਗੇ ਸਭ ਤੋਂ ਪਹਿਲੇ ਸਾਂਭਾ ਜੀ ਪੋਟਾ ਜਿਹੜਾ ਰੋਕ ਗਿਆ ਉਹਦੇ ਪੋਟੇ 'ਚ ਦਾਣਾ ਹੈਗਾ ਸੀ ਤਾਂ ਉਹਨੇ ਰੋਕਿਆ ਉਹਦਾ ਤਾਂ ਇਸ ਤੋਂ ਚੰਗਾ ਹੱਲ ਹੈ ਹੀ ਕੋਈ ਨਹੀਂਗਾ ਕਿ ਉਹਦਾ ਪੋਟਾ ਉਲਟਾਓ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰੋ ਉਸ ਤੋਂ ਬਾਅਦ ਉਹਨੂੰ ਕੋਈ ਚੀਜ਼ ਦਿਓ ਜਿਹੜਾ ਉਹਦਾ ਹਾਜ਼ਮਾ ਵੀ ਚਲਾਵੇ ਪੋਟਾ ਵੀ ਚਲਾਵੇ ਨਾਲ ਉਹਨੂੰ ਤਾਕਤ ਵੀ ਦੇਵੇ ਦੱਸੋ ਨਾ ਚੀਜ਼ ਵੀ ਦੱਸੋ ਨਾ ਚੀਜ਼ ਮੈਂ ਤਾਂ ਵਲੈਤੀ ਦੇਣੀ ਆ ਤਾਂ ਫਿਰ ਲੋਕਾਂ ਕਹਿਣਾ ਲਓ ਜੀ ਵੇਖੋ ਇਹਦਾ ਚਲੋ ਕੁਛ ਨਹੀਂ ਹੁੰਦਾ ਦੱਸੋ ਹਾਂਜੀ ਕੀ ਦੱਸਾਂ ਮੈਂ ਹਾਂਜੀ ਉਹਦੇ 'ਚ ਇਹਨੂੰ ਛੱਡੋ ਪਰਾਂ ਲੋਕਾਂ ਕਹਿਣਾ ਲਓ ਜੀ ਆਪੇ ਹੀ ਐਵੇਂ ਵਿਦਿਆਰਥੀ ਚੀਜ਼ਾਂ ਦੀ ਮਸ਼ਹੂਰੀ ਕਰੀ ਜਾਣ ਡਿਆ ਉਹ ਬਥੇਰੀਆਂ ਦੇਸੀ ਚੀਜ਼ਾਂ ਵੀ ਬਥੇਰੀਆਂ ਹੁੰਦੀਆਂ ਤੁਸੀਂ ਉਹਨੂੰ ਦੇ ਦਿਓ ਅਤੇ ਕਬੂਤਰ ਠੀਕ ਹੋ ਜਾਂਦਾ ਹੁਣ ਜਿਨ੍ਹਾਂ ਨੇ ਜਿਨ੍ਹਾਂ ਜਿਹੜੇ ਬਾਦੀ ਤੱਕ ਪਹੁੰਚਦੇ ਨੇ ਬੰਦੇ ਕਬੂਤਰ ਉਡਾਉਂਦੇ ਨੇ ਉਹਨਾਂ ਦਾ ਜੇ ਆਪ ਉਹ ਸ਼ਗਿਰਦ ਹੋਣਗੇ ਤਾਂ ਪਿੱਛੇ ਉਸਤਾਦ ਹੋਣਗੇ ਹੁਣ ਇੰਨਾ ਕੁ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਇਹ ਤਾਂ ਨਹੀਂ ਹੁਣ ਮੈਂ ਕੁਛ ਦੱਸਾਂਗਾ ਤੁਹਾਡਾ ਕੁਛ ਨੁਸਖਾ ਕਿਸੇ ਦਾ ਕੁਛ ਨੁਸਖਾ ਉਹ ਹਰ ਡਾਕਟਰ ਦਾ ਵੀ ਵੱਖਰੇ ਵੱਖਰੇ ਦਵਾਈਆਂ ਹੁੰਦੀਆਂ ਹਰ ਹਕੀਮ ਦੀਆਂ ਵੀ ਵੱਖਰੀਆਂ ਵੱਖਰੀਆਂ ਹੁੰਦੀਆਂ ਇਸੇ ਤਰ੍ਹਾਂ ਕਬੂਤਰਬਾਜ਼ੀ ਦੇ ਉਡਾਉਣ ਦੇ ਤਰੀਕੇ ਵੀ ਵੱਖਰੇ ਵੱਖਰੇ ਨੇ ਉਹ ਚੀਜ਼ਾਂ ਦੇਣ ਦੇ ਵੀ ਮਤਲਬ ਚੀਜ਼ਾਂ ਵੀ ਮੁਖਤਲਿਫ ਹੈਗੀਆਂ ਅਤੇ ਉਹ ਇੱਕ ਇੱਕ ਚੀਜ਼ ਮਤਲਬ ਇੱਕ ਜਿਹੜਾ ਫਾਇਦਾ ਹੈਗਾ ਨਾ ਉਹ ਤਿੰਨ ਤਿੰਨ ਚਾਰ ਚਾਰ ਚੀਜ਼ਾਂ ਦੇ ਵਿੱਚ ਵੀ ਹੁੰਦਾ ਹਾਂ ਸਮਝੇ ਨਾ ਅਤੇ ਉਹ ਉਹਦੇ ਨਾਲ ਸਵਾਲ ਸੰਭੁਲ ਲੈਂਦੇ ਨੇ ਅਤੇ ਕਈ ਕਬੂਤਰ ਐਸੇ ਹੁੰਦੇ ਨੇ ਕਿ ਉਹਨਾਂ ਦੇ ਜਿਸ ਤਰ੍ਹਾਂ ਹਾਰਟ ਅਟੈਕ ਹੁੰਦਾ ਉਹਨਾਂ ਨੂੰ ਮਤਲਬ ਉਹ ਗਰਮੀ ਦੇ ਅਤੇ ਉਹਦੇ ਬਾਅਦ ਉਹਨਾਂ ਦਾ ਜਿਹੜਾ ਜ਼ੋਰ ਲੱਗਾ ਹੁੰਦਾ ਉੱਡ ਉੱਡ ਕੇ ਅਤੇ ਜੇ ਉਹ ਇਹੋ ਜਿਹਾ ਉਹਨਾਂ ਦਾ ਦਿਲ 'ਤੇ ਅਸਰ ਹੋ ਜਾਂਦਾ ਉਹ ਬਚਦੇ ਨਹੀਂ ਗੇ ਅਤੇ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਉਹ 7:10 'ਤੇ ਕਬੂਤਰ ਬੈਠਾ ਅਤੇ ਉਹ ਨਹੀਂ ਸੀ ਸੰਭਲਿਆ ਅਤੇ ਮਰ ਗਿਆ ਸੀ ਅਤੇ ਇਸ ਤਰ੍ਹਾਂ ਕਈ ਕਬੂਤਰ ਹੁੰਦੇ ਨੇ ਉਹ ਸਵੇਰੇ ਬਹਿ ਕੇ ਮਤਲਬ ਜਦੋਂ ਬਹਿੰਦੇ ਨੇ ਨਹੀਂ ਗਰਮੀ ਪੈ ਜਾਏ ਜਾਂ ਸ਼ਾਮ ਨੂੰ ਬਹਿਣ ਤਾਂ ਉਹ ਸੰਭਲਦੇ ਨਹੀਂ ਅੱਛਾ ਕਬੂਤਰ ਆ ਕੇ ਬੈਠਾ ਉਹਨੂੰ ਕਿਸ ਤਰ੍ਹਾਂ ਦੇ ਐਟਮੋਸਫੇਅਰ 'ਚ ਸੰਭਾਲਣਾ ਚਾਹੀਦਾ ਇੱਕ ਬੜਾ ਅਹਿਮ ਸਵਾਲ ਹੈਗਾ ਵੇਖੋ ਜੀ ਇਹਨੂੰ ਮਾਹੌਲ ਕੀ ਦੇਣਾ ਇਹ ਜਿਸ ਤਰ੍ਹਾਂ ਇਨਸਾਨ ਹੈ ਨਾ ਗਰੀਬ ਵਿਚਾਰਾ ਸਾਰੀ ਦਿਹਾੜੀ ਪੂਰੀ ਦਿਹਾੜੀ ਇੱਟਾਂ ਧੋਂਦਾ ਧੁੱਪ ਦੇ ਵਿੱਚ ਅਤੇ ਸ਼ਾਮ ਨੂੰ ਉਹ ਉੱਥੇ ਹੀ ਉਹ ਦਰਖਤ ਦੀ ਛਾਂ ਥੱਲੇ ਬਹਿ ਕੇ ਅਤੇ ਉਹ ਉੱਥੇ ਹੀ ਉਹ ਸ਼ੱਕਰ ਦਾ ਸ਼ਰਬਤ ਬਣਾ ਕੇ ਪੀ ਲੈਂਦਾ ਠੀਕ ਹੋ ਜਾਂਦਾ ਅਮੀਰ ਵਿਚਾਰਾ ਐਕਸਰਸਾਈਜ਼ ਕਰਦਾ ਕਰਕੇ ਅਤੇ ਉਹਨੇ 50 ਚੀਜ਼ਾਂ 'ਚ ਖਾਣੀਆਂ ਹੁੰਦੀਆਂ ਅਤੇ ਏਸੀ 'ਚ ਜਾ ਕੇ ਬਹਿਣਾ ਹੁੰਦਾ ਫਿਰ ਜਾ ਕੇ ਉਹਦੀ ਤਬੀਅਤ ਠੀਕ ਹੁੰਦੀ ਇਹ ਵੀ ਡਿਪੈਂਡ ਕਰਦਾ ਜਿਸ ਤਰ੍ਹਾਂ ਗੁਜ਼ਾਰੋ ਕਬੂਤਰ ਨੂੰ ਉਹ ਉਸੇ ਤਰ੍ਹਾਂ ਹੀ ਕਰਦਾ ਜਿਸ ਤਰ੍ਹਾਂ ਦੀ ਆਦਤ ਪਾ ਲਓ ਕੁਛ ਨਹੀਂ ਹੁੰਦਾ ਜੇ ਅਸੀਂ ਸਾਰੀ ਦਿਹਾੜੀ ਕਬੂਤਰ ਜਾਲ 'ਚ ਡੱਕ ਛੱਡਦੇ ਹਾਂ ਫਿਰਤਾਂ ਦੇ ਵਿੱਚ ਵੀ ਜਾਂ ਬਾਦੀਆਂ 'ਚ ਵੀ ਅਤੇ ਉਹ ਧੁੱਪੇ ਪੈ ਰਹਿੰਦੇ ਨੇ ਅਤੇ ਉਹ ਉਦੋਂ ਉਹ ਵੀ ਤਾਂ ਬਰਦਾਸ਼ਤ ਕਰਦੇ ਨੇ ਅਤੇ ਜੇ ਉੱਡ ਕੇ ਆ ਕੇ ਬਹਿ ਜਾਏਗਾ ਉਸ ਜਾਂ ਉਹਨੂੰ ਛਾਂ 'ਤੇ ਕਰੋਗੇ ਨਾ ਛਾਂ 'ਤੇ ਤਾਂ ਲਾਜ਼ਮੀ ਕਰੋਗੇ ਨਾ ਕਈ ਮੈਂ ਬੰਦੇ ਵੇਖੇ ਨੇ ਮੈਂ ਕਈ ਉਹਨਾਂ ਦਾ ਨਾਂ ਨਹੀਂ ਮੈਂ ਲੈਂਦਾ ਉਹ ਸਿੱਧਾ ਹੀ ਉਹਨੂੰ ਏਸੀ 'ਚ ਲੈ ਜਾਂਦੇ ਨੇ ਏਸੀ ਵਾਲੇ ਕਮਰੇ 'ਚ ਲੈ ਆਣਗੇ ਉੱਥੇ ਜਾ ਕੇ ਸੰਭਾਲਣਗੇ ਔਰ ਉੱਥੇ ਕਬੂਤਰ ਜ਼ਿਆਦਾ ਬਿਹਤਰ ਹੋ ਜਾਂਦਾ ਕਈ ਰਾਤ ਨੂੰ ਠੰਡ 'ਚ ਰੱਖਦੇ ਨੇ ਹੈ ਜੀ
कई रात को ही गर्मी च रखते हैं ताकि सवेरे उठ के फटाफट समान बढ़ जाए क्यों उत्थे ठंड होंदी है तो उत्थे पहुँच जावां मैं जल्दी ना ये बस अपने अपने अपना अपना अंदाज ही है सारे इस तरह गुजारा और उसके बाद आ गया कबूतर दी अपना दी पछाण दी गल चंगे माड़ा जिहड़ा कबूतर उस पासे आने तुसी की करदे हो जदों आ के उहनू कहो जां मैं ते कोई परवाह ही नहीं करदा मेरा ते इत्थों तक हिसाब जे कि मैं उड़ के आ के पवे ते मैं घंटा घंटा डेढ़ डेढ़ दो दो घंटे मैं पानी नहीं पिउंदा वह आपे ही पैण वो इस तरह करके पर पुर सुट के छां छूं ते फिर आ के बह बू जांदे ने बाद च पानी पिया जांदे और जिस तरह गजाए होंदे ने उस तरह उचारे कर जांदे ने और कबूतर का भी जी ना कबूतर बर्दाश्त वो कबूतर के ज़्यादा होंगी पैदा हो जाती हाँ जी वो नहीं कुछ होंगी भी ज़्यादा कुछ ज़्यादा बना लीद तो ठीक है कई कबूतर बहदा जाता तो फड़िया तो फटदा नाल ही लै गया तो घुट रहा नप रहा नहीं अच्छा उस तो बाद कई अक्सरीयत वेखी मैं वह कबूतर रात को उदू गर्म कपड़े सेक रहे ने आहू मालिश कर रहे ने ये है वो पता नहीं की करते हैं मैं अज तक कभी कबूतर मैं हाथ ही नहीं लाया वो आके बहद बह के जिस तरह ठीक आपे शाम तक ठीक हो गया तो बस वो मेरा जरा जो हूँ सत्तर तो मैं शुरू हाँ ना मेडिसिन के उत्ते सारा कुछ ही होंगे कबूतर बिल्कुल अच्छा तुम दस कि मेडिसिन आजाद मैं की लेकिन ज़्यादा मशहूर या ज़्यादा ना लिता जाता उस्ताद फीओ साहब का क्या जाता कि उन्होंने ओ एस फील्ड से मेडिसिन लिया नहीं जी फीओ साहब का अल्लाह उन्होंने बख्शे मेरे ना बड़े उन्होंने चंगे तलकात सन मेरा सकी मासी का बेटा सी उन्होंने दमाद सी ते मेरे उस्ताद ना भी उन्होंने बड़े चंगे तलकात सन मैंने भी बड़ी बारी उन्होंने मिले वा उदो उस जमाने च मेडिसिन का किसी नू पता ही नहीं सी हैगा ये जब आए होंगे बाद दे विच लेकिन सत्तर के इर्द गिर्द जिहड़ा उदो मेडिसिन का कंसैप्ट है ही कोई नहीं बिल्कुल भी नहीं सी। नहीं सी। अच्छा और मेरा मतलब है जिन्हें जिन्होंने पता लगता सी ना तो वह मतलब कई मजाक करते सन कई कहते हैं यार वखरा ही काम होंगे सारे काम ही वखरे करता तो ये तो वो तो हूँ वेख लो हूँ अक्सरीयत इसे काम चाहिए दुनिया चल ही रही है चल ही इसे तो रही सही गल है अमरीका तो मंगा ली सऊदी अरब मंगा ली मैं मतलब नैशनल है अमेरिकन नैशनल ना मैं जाता रहना वा मैं अज तक कभी कोई उस चीज ले ही नहीं जो इत सारा कुछ लग जाता है जी सही गल हूँ साढ़े माशाला कबड्डी के प्लेयर ने है जी तो वह पाकिस्तानी चीज़ा खा के वर्ल्ड चैंपियन ही बनते हैं तो की इतने होंगे सही गल जी क्रिकेटर साढ़े ने वह भी पाकिस्तानी तो पाकिस्तानी चीज़ा खाते हैं तो वर्ल्ड चैंपियन भी है ये कुछ जरूरी नहीं है कि उतों ही चीज़ तुम मंगाओ तो दो सस्ती चीज़ा भी जड़ी ना कम कर दया ने हूँ जिस तरह मकसद है वे कि असी लोग जो खाने अपना अखरोट बदम सर्दियों अखरोट बदम तो बड़िया बड़िया काजू तो ये तो वो तो अल्लाह ने गरीबा वास्ते भी रखे है वो तुम तिल खा लो वो बाद अपना अलसी खा लो थोड़ी जी नाल अपना की सकते ने कलवंजी खा लो तो अंजीर खा लो अंजीर खा लो अंजीर फिर महंगी आ जाती तो वह तो दस दस रुपए दी आ जा चीज़ा तो उन्होंने उन्ना ही उन्होंने असर है हूँ जे बेचारे अमीर जड़े ने वो सेब तो थले उन्हें खलोना कोई नहीं कि आयरन हों जी सेब के बेहतरीन आयरन है तो गरीब बेचारे बेर खा के गुजारा कर जाते हैं जे अमीर लोग जो बदम खाते हैं गरीब बेचारे मूंगफली खा लेंगे हैगी चंकी हैगी बदमा ने चंकी जे लेकिन वो क्वानटिटी बढ़ जाती थोड़ी जी यानी कि बदम तीन पाँच खा लोगे तो मूंगफली पंद्रह भी खानिया पै जाए तो ये चीज़ है तो कोई ऐसा खास फर्क नहीं है कि तुम उतो ही मंगवाओ तो ताकतवर होएगी तो ये तो कोई ऐसी गल नहीं अच्छा उस्ताद जी तुम कबूतर बड़े घट अरसे गजा के बाजिया भी लैन दो क्योंकि असी जो कैमरा नहीं सी ऑन तो असी बैठे हुए थे कैसे मैं महीने के तैयारी करके बच्चे उड़ा जी सारे पाकिस्तान मेरा रिकॉर्ड है जी कि मैं मतलब कप च शामिल कई बार हो
लख रुपये कप च भी हो मैं अमरीका तो आना एक महीना पहले तो एक महीने जो बच्चे पले पुले होंगे ना मैं जोड़े लाना वा ना मैं मतलब कभी वेख्या भी कि बच्चा तो कि नहीं जिन्हें पले मैं आना वा आके बहर छे तो महीने के मैं उड़ा लेना एडा फन भी है वे वैसे लेकिन कबूतर की क्वालिटी जी ना कबूतर की क्वालिटी बड़ा मैटर करती है वो कबूतर ही चंगा होंगे जरा काम करता सियालकोटी कबूतर तो शुरू हो सियालकोटी कबूतर है ही चंगे सारे चंगे नहीं सारे नहीं मतलब ये कि अगर तुम कबूतर लेंदे जो चंगे तो वो अगर नस्ल फर्ज किया कसूरी नस्ल जी चंगी है इस तरह कसूरी नस्ल भी चंगी ने लेकिन कसूरी इस कसूरी नालों जड़ा मतलब जितवार जो बैठे ना वो सियालकोटी बैठे हैं मेरी गल कई चुभड़ी बनी है जी टैडी कबूतर बने ने एक कमगर तो सियालकोटी कबूतर बने ने कमगर अपनी जगह पर रह रहे चैंपियन अज तो कुछ 70-80-90-100 साल पहले वह कबूतर रहे चैंपियन तो अल्लाह बख्शे मिसरी दीन साहब उन्होंने कबूतर चैंपियन रहे भी कसूरी है तो जड़ी कबूतरी ने चौका मार के ते मिस्त्री दीन साहब वाले नूं जित लिया सी करीम बख्श साहब की कबूतरी वह जौनसरी सियालकोटन सी ते फिर इहदा मतलब है कि वह 100 साल कबूतरबाजी जी कसूर कसूरी सी उहनूं सियालकोटी ने जित लिया पहले साल चौका मारिया दूसरे साल 3 बाजियों जित गई ये मैनूं खुद मिस्त्री दीन साहब ने दसी सी सारी गल ते इहदा मतलब है फिर वह क्वालिटी वाइज घटते ना होए हाँ जी लेकिन यह कि सियालकोटी कबूतर 95% लोगों ने खराब कर दिते उतों के बंदे ने कबूतर नू मेनटेन रखना बड़ी वड्डी फनकारी यह ही फनकारी है कसूरी है कबूतर जो उधर लोग ज्यादा समझदार सर मैं एक ही कहंगा उन्होंने उन्होंने विगड़न नहीं दिता वो उसे छे दिन तो नहीं ना उड़ते पे उड़ते तो शाम तक ही नहीं ना लेकिन उन्होंने शरीयत खराब नहीं होने दिते सियालकोट वाले पासे उधर मैं एक चीज वेखी है को हर बंदा वो लुका के ही बैठा है वो छेती ना तो बेचते ने ना किसी नूं दिंदे ने ना कमरे चो कढ़दे ने उत्थे ही लग लग के आपस दे विच ही वो तकरीबन खराब हो गया अक्सरियत खराब हो गई नहीं तो सियालकोट दी कबूतर अगर उहदे च पॉइंट सारे सही ने तो वह कदी भी कसूरी तो घट नहीं उड़ सकता सही गल देखो ना अक्सर असी महफलों बैठे हुई तो अच्छे ब्रीडर का अगर जिक्र हो कसूर तो ही शुरू होंगे ने कसूर तो शुरू होंगे ना सियालकोट वाल कोई भी बंदा ब्रीडर एडा काबिल नहीं होया जिन्हें ब्रीड नूं प्रिजर्व रखा है अच्छे पॉइंट आए रखा है वो पहले वक्तों के ना साढ़े मेरे टाइम के उदों कसूर बहुत घट ना सन एक दो ना सन सियालकोट की अक्सरीयत हैगी उदों सियालकोट के उस्तादों की अक्सरीयत सी जिन्हां दे कबूतर बड़े मशहूर होए और किनिया नस्ल हो गई है जी लो जी साहब जी हम सू शौक कराओ क्योंकि शाम हो गई है नेरा दस्ती हो सब तो पहले इधरों जो कबूतर मैं आए थे ना वो बहाने अच्छा जी साहब जी एक मेरे हाथ से बड़ा ही अहम कबूतर आया वो इस गलों अहम कह रहे हैं कि एक कबूतर यहोजे लभदे नहीं है और यह किसी ने मिलता भी नहीं मिलता ना सियालकोटिया ना मिलता ना कसूरिया ना मिलता तो मैं जरा एक मिनट शौक करा ला तो सू दसो की हिस्टरी है इस कबूतर की ये कबूतर जी ये जो मेरा कबूतर उड़िया सी ना चौधरी सखी साहब ना जो 7:35 बैठा सी 4:45 उड़ के वो एहो ही टब्बर सी ये सियालकोटी मजीद रले सन मेरे जो जिन्होंने मैं टोपी कहना हाँ जी वो रले सन ये जरा प्योर निकलिया पिछलिया के उ चला गया इस वास्ते रंग रंग ते अख दी उही आ गई लेकिन ए ब्रीड की कलाएगी या वेखो दा कलर भी डिफरेंट हैगा हां जी सियालकोटी ना किते जाके शायद मिल जे लेकिन कसूर वाल नहीं जा रहे कसूर वाल ते जान दा सवाल ही नहीं ना पैदा हुंदा हां जी आ सही गल है ते की ए नस्ल की है नस्ल नूं मैं की आखा पता नहीं किन्या जरा लिया है नसल मेरे को नसल तो मेरे को जी एक जो मैं कह ना यह नसल को मेरे को खास
तो वह तो ना लैना पैगा ना जी, है फलाना है ठीकड़ा जी, है सियालकोटी वो है कसूरी तो गल ही कुछ नहीं है। ये मैं तो जोड़ा मेरे को कबूतर उड़े है ज्यादा उड़े ने जो कबूतर वह मैं आपस रलाई गया वहाँ तो अगो आपे ही उड़ते उड़ते लगे ने हाली तक उ चीज़ चल रही। वाह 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 टोपी ने मादी नर उड़े ने बहुत ज्यादा वो जोड़ा लाता है फिर घूमते हैं वह जोड़ा लाता है फिर उस तो बाद उन्होंने बच्चे निकले वो बच्चे उड़ाए फिर वो जोड़े ज्यादा उड़े फिर बच्चे बुच्चे आपस ला दते है भी दिखा ना नहीं इतना वेख लिया फाइनेस्ट कबूतर है जो कल्चरल दुम्बे टोपी कबूतर ने उन्होंने बने इन्हें तो जौसरे भी निकल आते हैं जौसरे भी निकल आते हैं कुसरे भी निकल आते हैं सलारे जे भी निकल आते हैं देखो ना यह भी बिच कबूतर ने उस्ताद जी कितों लाए बड़ा बड़ा कबूतर सही है साइज कामयाब है बहुत ज्यादा लार्ज है देखो जी इन्होंने जेड़े होंगे ना इन्होंने हड्डियाँ जेड़ा इलम है ना ये उतो पता लगता है जेड़े खास खास हड्डियाँ कबूतर दी होंगे ना वो जिड्डा मर्जी उसका वजन हो महसूस ही नहीं करता खास हड्डी तो की मुराद है आ जड़िया हड्डिया इन्हों दियां होंदिया ना कुद्दियां दियां ते छाती थलवी हड्डी रही है वो इन्हों दी जड़ी है ना अपना मोटाई या इन्हों दी बरीक होनी चाहिए बरीक हाँ बरीक होनी चाहिए जिन्नी बरीक होएगी उन्ना ही बेहतर होएगा जिन्ना पर जड़ा वो दी तीली बरीक होएगी उन्ना ही बेहतर होएगा बेहतर शोल्डर दी भी हड्डियां बरीक हाँ जी जड़े इन्दे कुंडा इन्दी भी हड्डियां बरीक कबूतर मेरे लागे हाथ तो बड़े ने मैं तो बड़े बड़े कबूतर छोटे करते ने लेकिन यह कबूतर हाथ तो भी बड़ा है क्या बात किन्ना जे आंदा वैशियां जे आंदा फ्रांसियां जे आंदा ए रलया मिले ने जी 4-5-6 सारे जेड़े जेड़े जौंसरे जौंसरे कसरे जो सियालकोटी उड़ते हैं इन मलाई है आपस कभी कोई फिका निकल आता कोई गूढ़ा निकल आता है कोई कलसरा टाइप निकल आता है हुण ए वेखो ना ए जिहड़े दोवें पहले कबूतर वेखे ना उन्हां दोवां दीआं रला के नसल चो ए बन गया है। वाह यार बड़ा अच्छा पर बड़ा वड्डा लगा है पर तो वड्डा होना बड़ा जरूरी है जी पर वड्डा और दुम छोटी सही गल बड़ा यूनिक कबूतर है माशाल्लाह एग्जैक्ट कलर दे विचो ए टोपियां दा कलर नहीं नहीं ए दे नालों फिक्के ने कई फिक्के भी इहदे नूं निकल आउंदे ने ए समझो जो दोवें कबूतर पहले वेखे ना उन्होंने दोवों के रल मिल के बन गया है उन्होंने लियाएगा केड़ा लियाएगा उन्होंने दवाई खवाई थी और नहीं वो तो वह तो रंग ही बखरा ना भाई नूं कहना मैं इंटरव्यू कर दे पेने बाद ए उस्ताद जी सलारा उन्हां विचों हां ए उन्हां दे विच उन्हां दे विच यानी कि हैगे मेरे सारे मेरे घर दे कबूतर ने ते मतलब इहनां च बाहरदार नहीं कोई भी हुंदा लेकिन हैगे सारे सियालकोटी हां ए वेखो ना ओके हो गया हुण ए वेखो ई केड़ा
भी उन्होंने मतलब बढ़िया कबूतर चो ये भी इस रंग भी यह भी रंग बेचे है उन्होंने हाँ जी वो भी लिया जोड़ा जरा असगर मंगया देखो ना ये अख वेखो है काले मूंह वाला कबूतर लग रहा है ना नहीं जी नहीं एक नस्ल है ही कोई कबूतर नहीं मेरे को एक नस्ल फलानी का है ना पता नहीं किने किने रले इन विच मादी ना उस हाँ लगी। हाँ। ए ए बेचे लाली भी है सही हाँ। माल लाली जी थोड़ी जी नीली जी सही लाली तो बगैर तो नहीं ना कबूतर बाजी नहीं जी नहीं बिलकुल सफेद खाद भी कबूतर उड़ते जी बहुत उड़ते अच्छा हाँ बिल्कुल मैं अबू जबी दिते सन चार कबूतर ना मैं दो साल हो वीडियो भेजी चार बज के कुछ मिनटा ने कबूतर बैठा है ते जाल ते बैठा है ते उसकी थले बैठे बैठे दी थले अख चमकती नजर आ रही चिटी जोड़ा है और मेरी बहुत पसंद का जोड़ा है बहुत ही बेहतरीन जेड़ा बच्चा जेड़ा भी बच्चा निकलता है ना मेरी भी बहुत पसंद है जेड़ा निकलता है ना जेड़ा भी बच्चा है ना वो समझो कि वो बादी मेकर बच्चा ही होएगा घट नहीं कोई भी कबूतर बड़ा नस्ली है जी हाँ ये वेखो ना लाभ ला के बन जाते खैर जब मैं आप वेख के लिया कोई फड़ लिया ना उन्होंने भी ਉਹਨੂੰ ਵੀ ਫੜ ਲਿਆ ਨਾ ਕਬੂਤਰ ਨੂੰ ਵੀ ਸਟ੍ਰੇਟ ਬੜਾ ਦਾ ਕਬੂਤਰ ਹੈਗਾ ਹੁਣ ਲਾਸਟ ਵਾਲੇ ਤਿੰਨ ਪਰ ਕਿੰਨੇ ਕਰੀਬ ਫੜ ਗਿਆ ਇਹ ਕਬੂਤਰ ਉਹ ਜਿਹੜਾ ਇਹ ਇਹ ਸਲਾਰਾ ਜਿਹਾ ਆ ਆਰਾਮ ਨਾਲ ਇਹ ਮਾਦੀ ਵੀ ਫੜ टोपी कबूतर सब तो पहले कबूतर आया सियालकोटी टाइप या छापदार पट्ठा है पोतरा है बल्कि ਫਰ ਬੜਾ ਵੱਡਾ ਹੈ ਵਾਹ ਕੀ ਪਰ ਲੱਗਾ ਹੈ ਮਾਸ਼ਾਅੱਲਾ ਫੜ ਕੇ ਰੱਖੋ ਨਾ ਜਰਾ ਅੱਛਾ ਆਖੇ ਦੀ ਇੱਕ ਥੋੜੀ ਜਿਹੀ ਖਰਾਬ ਹੋ ਕੇ ਸਹੀ ਹੋਈ ਹਾਂ ਇੱਕ ਸਹੀ ਹੈ जो मर्जी आखो जी असी यार बड़ी मजेदार माती है
ਕਲਰ ਹੀ ਨਹੀਂ ਹੁੰਦਾ ਮਾਨ ਹੈ ਐ ਵੇਖੋ ਇਹਦੇ ਨਾਲ ਲੱਗੀ ਐ ਵੇਖੋ ਨਾ ਉਹ ਸਲਾਰੇ ਜਿਹਾ ਬਣ ਜਾਣੇ ਉਹ ਜਿਸ ਤਰ੍ਹਾਂ ਪਹਿਲੇ ਵੱਡਾ ਕਬੂਤਰ ਨਹੀਂ ਵੇਖਿਆ ਉੱਤੇ ਛਾਪੇ ਜਾ ਤੇ ਫਿਰੋਜ਼ਪੁਰੀ ਲੱਗ ਰਿਹਾ ਨਹੀਂ ਇਹ ਉਹੀ इन्हां दे बच्चे होणगे ना वह फिर सही कलर च फिर आ जाणगे वाह लेकिन लगता जी मैं फिरोजपुरी है नहीं नहीं फिरोजपुरी का तलक ही देना कोई नहीं ਸਹੀ ਪਰਾਂ 'ਚ ਵੀ ਕੋਈ ਰਾਜ ਹੈਗਾ ਪਰਾਂ 'ਚ ਸਭ ਕੁਛ ਹੀ ਪਰ 'ਚ ਹੀ ਹੁੰਦਾ ਕਿਉਂਕਿ ਉੱਡਣਾ ਵੀ ਪਰ ਨਾਲ ਹੈ ਸਭ ਤੋਂ ਅਹਿਮ ਚੀਜ਼ ਕੀ ਹੋਣੀ ਚਾਹੀਦੀ ਪਰ ਦੇ ਵਿੱਚ ਨਹੀਂ ਹੈ ਹਰ ਚੀਜ਼ ਦਾ ਆਪਣਾ ਆਪਣਾ ਮਕਾਮ ਹੈ ਇੱਕ ਹੁਣ ਪਰ ਚੰਗੇ ਹੋਣ ਤੇ ਬਾੜੀ ਮਾੜੀ ਹੋਏਗੀ ਤੇ ਕੀ ਕਰੇਗਾ ਹਾਂ ਚੰਗਾ ਪਰ ਕਿਹੜਾ ਹੋਏਗਾ ਇਹਨਾਂ 'ਚੋਂ ਬਸ ਆ ਜਿਹੜੇ ਵੇਖਰਾ ਜੇ ਸਰੀਅਤ ਇਹਨਾਂ 'ਚ ਚੰਗੇ ਹੀ ਨਹੀਂ ਪਰ ਸਰੀਅਤ ਚੰਗੇ ਹੀ ਨੇ ਹਾਂਜੀ पर दी एक चीज नहीं होती पर च बड़िया चीजा है थोड़ा जा अगर डिफाइन किया जाए तो की डिफाइन किया जाए तो पर ज तराश दी जड़ी वो मतलब है कि तराशदार पर होना चाहिए तो मतलब कर्म खा के जरा इंज बाहर थोड़ा जा निकले जो जहाँ समाधि तो जोड़ा मकसद तीली जी बरीक हो बाद पतली पतली भी हो मोटाई च भी घट हो ਕੀ ਕਿਹਾ ਚਿੱਟਾ ਕਬੂਤਰ ਆਹੋ ਵੈਸ਼ੀ ਤੇ ਨਹੀਂ ਸਹੀ ਹੈ ਨੁਕੀਲਾ ਵੀ ਹੋਣਾ ਚਾਹੀਦਾ ਹਾਂ ਨੁਕੀਲਾ ਨੁਕੀਲਾ ਹੋਣਾ ਹੀ ਚਾਹੀਦਾ ਵੈਸੇ ਅਸੂਲੀ ਤੌਰ ਤੇ ਲੇਕਿਨ ਜਿਹੜੇ ਚੈਂਪੀਅਨ ਹੁੰਦੇ ਨੇ ਉਹਨਾਂ ਦਾ ਕਦੀ ਨੁਕੀਲੇ ਪਰ ਨਹੀਂ ਹੋਏ ਨਹੀਂ ਉਹ ਬਿਲਕੁਲ ਜਿਹਨਾਂ ਦੀ ਚੋਂਝ ਨਿਕਲੀ ਹੁੰਦੀ ਉਹ ਨਹੀਂ ਹਲਕਾ ਆ ਹਾਂ ਥੋੜਾ ਬਹੁਤਾ ਇਸ਼ਾਰਾ ਦੇ ਇਸ਼ਾਰਾ ਦੇਣਾ ਚਾਹੀਦਾ ਨੋਕ ਦਾ ਕਲਸਰੇ ਗੂੜੇ ਜੌਂਸਰੇ ਜੂਸਰੇ ਇਹੋ ਜਿਹੇ ਨਿਕਲਦੇ ਨੇ ਜਿਹੜੇ सपनी है क्या बात हाँ जी उस्ताद जी इस कबूतर की स्ट्रीक ये भी पिछे उन्होंने मतलब ये भी पिछे है अपना वेची है बलाडे का भी पिछे है वैशी है हाँ मतलब सियालकोट ही सन कबूतर जेड़ा जेड़ा सियालकोट ज्यादा शौक से सियालकोट ही उड़ा रहा वो ज्यादा क्यों तो वह मतलब एक ਉਦੋਂ ਉਸ ਜ਼ਮਾਨੇ 'ਚ ਨਾ ਜਦੋਂ ਮਤਲਬ ਕਬੂਤਰਬਾਜ਼ੀ ਮੇਰੀ ਚੱਲਦੀ ਸੀ ਪਈ ਉਦੋਂ ਕੋਈ ਕਸੂਰੀਏ ਕਬੂਤਰਾਂ ਦਾ ਐਡਾ ਮਤਲਬ ਲਾਹੌਰ ਦੇ ਵਿੱਚ ਖਾਸ ਤੌਰ 'ਤੇ ਟ੍ਰੈਂਡ ਨਹੀਂ ਸੀ ਟ੍ਰੈਂਡ ਨਹੀਂ ਸੀ ਹੈਗਾ ਇਹ ਬਾਅਦ ਦੇ ਵਿੱਚ ਆਏ ਨੇ ਕਬੂਤਰ ਜਦੋਂ ਬਾਜ਼ੀਆਂ ਲੱਗੀਆਂ ਨਾ ਇਹਨਾਂ ਦੀਆਂ ਆਪਣੀਆਂ ਹਾਜੀ ਲਿਆਕਤ ਦੀਆਂ ਅਤੇ ਸਫੀ ਸਾਹਿਬ ਦੀਆਂ ਅਤੇ ਮਹਿਰਾਂ ਦੀਆਂ ਅਤੇ ਉਹ ਫਿਰ ਇਹ ਕਬੂਤਰ ਜ਼ਿਆਦਾ ਮੁਤਾਰਫ ਹੋਏ ਨੇ ਕਸੂਰੀ ਹਾਂ ਹਾਂ खराब हो झाड़ झूड़ चले कबूतर होर है यार इधर टोपियों चो कढ़े ना बाहर तरह इजाज साहब तुसी दाना पाओ ए दूसरा चिट्टा है ना हाँ आहो पा दो मैं तो क्या है
ਅੱਖ ਆਪਣੀ ਨਾ ਚੁੰਨੀ ਕਰ ਲੈਂਦਾ ਕੈਮਰੇ ਵੱਲ ਜਦੋਂ ਵੇਖਣਾ ਪੈ ਗਿਆ ਨਾ ਚੁੰਨੀ ਕਰ ਦੇਗਾ। ਵਾਹ ਭੈਣ ਚੋ ਪਤਾ ਨਹੀਂ ਕਿੰਨੀਆਂ ਸ਼ਾਮਾਂ ਕਬੂਤਰ ਬੈਠਾ ਹੈ ਮੇਰਾ ਇਹ ਲਾ ਜਿਹੜਾ ਇਹ ਹੀ ਹੈ ਜਿਹੜਾ ਮੇਰੇ ਕੋਲ ਤੇ ਵਿਹਲਾ ਹੀ ਫਿਰਦਾ ਜੇ ਪਿਆ ਇਹਦੀ ਇੱਕ ਅੱਖ ਥੋੜ੍ਹੀ ਜਿਹੀ ਖਰਾਬ ਹੋਈ ਜੇ ਉੱਤੇ ਤਾਣਾ ਜਿਹਾ ਨਿਕਲਿਆ ਤੇ ਇੱਕ ਪਰ ਦਸਵਾਂ ਪਰ ਪਿਓ ਟੋਪੀ ਹੈ ਨਾ ਹਾਂ ਇਹ ਮਤਲਬ ਟੋਪੀਆਂ ਦਾ ਤੇ ਇਹ ਰਲਾ ਮੇਰਾ ਸਾਰੇ ਇਕੱਠੇ ਰਲ ਮਿਲ ਕੇ ਤੇ ਇਹ ਇਹ ਜਦੋਂ ਕੋਈ ਜੌਂਸਰੀ ਮਾਦੀ ਲੱਗ ਜਾਏਗੀ ਤੇ ਉਹ ਜੋ ਕੂੜੇ ਜਾਂ ਜੌਂਸਰੇ ਜਿਹਾ ਬਣ ਜਾਣਗੇ ਹਾਂਜੀ ਵਾਹ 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 ਹਾਂਜੀ ਇਹਦਾ ਪਰ ਵੀ ਬਹੁਤ ਇੱਕ ਪਾਸਾ ਨਾ ਇੱਕ ਦਸਵਾਂ ਝੜਿਆ ਸੜਿਆ ਅਤੇ ਇੱਕ ਪਾਸੇ ਪੂਰੇ ਜੇ ਪਰ ਇਹ ਸੜਿਆ ਇਹ ਸੜਿਆ ਦੂਜਾ ਦਿਖਾਓ ਇਹ ਪਾਸਾ ਦਿਖਾਓ ਉੱਧਰੋਂ ਮੇਰਾ ਹੱਥ ਨਹੀਂ ਚੱਲਣਾ ਠੀਕ ਹੈ ਇੱਕ ਪਾਰ ਹੀ ਘੱਟ ਹੈ ਨਾ ਨਹੀਂ ਉਹ ਦਸਵੇਂ ਦੀ ਫਿਰ ਬਹੁਤ ਅੱਛੀ ਟ੍ਰੇਲ ਹੈਗੀ ਪਰਾਂ ਤਰਤੀਬ ਬੜੀ ਵੱਡੀ ਹੈਗੀ ਆ ਬਹੁਤ ਦਫਾ ਮੇਰੇ ਕੋਲ ਸ਼ਾਮ ਨੂੰ ਬੈਠਾ ਕਬੂਤਰ ਇਹ ਸਾਰੀ ਤਰਤੀਬ ਦੀ ਮੈਂ ਗੱਲ ਕਰਦਾ ਐ ਹੋਣੀ ਚਾਹੀਦੀ ਅੱਖ ਦੀ ਵੇਖੀਏ ਉਹ ਕਬੂਤਰ ਲਿਆ ਹਾਂ ਜਿਹਦੀ ਅੱਖ ਜਿਹੜੀ ਉਹ ਸਿਆਲਕੋਟੀ ਕਬੂਤਰ ਜਿਹੜਾ ਮੈਂ ਲਿਆਵਾਂ ਲੋ ਜੀ ਦੋਸਤੋ ਉਸਤਾਦ ਹੋਰੀ ਆਪ ਕਬੂਤਰ ਫੜ ਕੇ ਲਿਆਏ ਨੇ ਔਰ ਬੜਾ ਹੀ ਦੁਹਾਈ ਦਾ ਕਬੂਤਰ ਹੈ ਬਹੁਤ ਹੀ ਵੱਡਾ ਕਬੂਤਰ ਹੈ ਸਿਆਲਕੋਟੀ ਸਹੀ ਸਿਆਲਕੋਟੀ ਹੈ ਨਾ ਸਿਆਲਕੋਟੀ ਵਾਹ ਤੋ ਤਿੰਨ ਕਿਸਮ ਦੇ ਵਿੱਚ ਰਲੇ ਨੇ ਇਹਦੇ ਕਬੂਤਰ ਪਰ ਸਾਰੇ ਸਿਆਲਕੋਟੀ ਹਾਂਜੀ ਕਿਆ ਬਾਤ ਹੈ ਯਾਰ ਕਿਆ ਬਾਤ ਸਾਜੀ ਅੱਜ ਤੱਕ ਕਿਸੇ ਨੂੰ ਪਲੇਅਰ ਆਪਣੇ ਤੋਂ ਸਮਝਿਆ ਕਿ ਆਪਣੇ ਤੋਂ ਸੀਨੀਅਰ ਜਿਹੜੇ ਤੁਹਾਡੇ ਬੰਦੇ ਸੀ ਉਹਨਾਂ ਚੋਂ ਕਿਹੜਾ ਪਲੇਅਰ ਸੀ ਤੁਹਾਡੇ ਮੁਤਾਬਿਕ ਯਾਰ ਉਹ ਬੜਾ ਤਗੜਾ ਹੀ ਪਲੇਅਰ ਸੀ ਨਹੀਂ ਮੈਂ ਮਕਸਦ ਇਹ ਕਿ ਸਪੋਰਟਸਮੈਨ ਸਾਂ ਨਾ ਤੇ ਮੈਂ ਕਦੀ ਇਹ ਸੋਚਿਆ ਨਹੀਂ ਸੀ ਵੀ ਇਹ ਤਗੜਾ ਜਾਂ ਮਾੜਾ ਇਹ ਵੀ ਕਿ ਜਿੱਤ ਜਾਂਗੇ ਜਾਂ ਹਾਰ ਜਾਂਗੇ ਨਹੀਂ ਨਹੀਂ ਉਹ ਨਹੀਂ ਮੇਰੀ ਗੱਲ ਸਮਝੀ ਜੋ ਤੁਹਾਡੇ ਤੋਂ ਜਿਹੜੇ ਸੀਨੀਅਰ ਹੈਗੇ ਸੀ ਹਾਂਜੀ ਉਹਨਾਂ ਚ ਸੀਨੀਅਰ ਜੀ ਮੈਂ ਆਪਣੇ ਮੂਲ ਉਸਤਾਦ ਦੀ ਤਾਰੀਫ ਵੀ ਕਰਨੀ ਵੀ ਚਾਹੀਦੀ ਹੈ ਲੇਕਿਨ ਮੈਂ ਉਹਨਾਂ ਤੋਂ ਸਿਆਣਾ ਕਬੂਤਰਬਾਜ਼ੀ 'ਚ ਮੈਂ ਕੋਈ ਬੰਦਾ ਨਹੀਂ ਹੁਣ ਤੱਕ ਨਹੀਂ ਮੈਂ ਕੋਈ ਵੇਖਿਆ ਬਹੁਤ ਬਰੀਕੀਆਂ ਉਹ ਜਾਣਦੇ ਹਨ ਕਬੂਤਰ ਦੇ ਬਾਰੇ 'ਚ ਵਾਹ ਕੀ ਨਾਂ ਸੀ ਉਹਨਾਂ ਦਾ ਉਸਤਾਦ ਮੀਰ ਗੁਲਾਮ ਰਸੂਲ ਸਾਹਿਬ ਮਰਹੂਮ ਸਾਜੀ ਉਹਨਾਂ ਨੂੰ ਜੰਨਤ 'ਚ ਜਗ੍ਹਾ ਦੇਵੇ ਬਹੁਤ ਵੱਡੇ ਫਨਕਾਰ ਸਨ ਕਬੂਤਰਬਾਜ਼ੀ 'ਚ ਅਤੇ ਉਹ ਫਿਰ ਮੈਂ ਉਹਨਾਂ ਕੋਲ ਸਿੱਖਿਆ ਵੀ ਬਥੇਰਾ ਕੁਛ ਕੁਛ ਮੇਰੇ ਕੋਲ ਆਪਣੇ ਕੋਲ ਵੀ ਬਥੇਰਾ ਕੁਛ ਹੈਗਾ ਸੀ ਔਰ ਲਾਮ ਲਾ ਕੇ ਫਿਰ ਸਾਰਾ ਕੰਮ ਵਾਹ ਜੀ ਵਾਹ ਉਸਤਾਦ ਜੀ ਲਾਸਟ 'ਚ ਇੱਕ ਪੈਗਾਮ ਦੇ ਦਿਓ ਮਿੱਠਾ ਜਿਹਾ ਕਬੂਤਰਬਾਜ਼ ਭਰਾਵਾਂ ਲਈ ਕਬੂਤਰਬਾਜ਼ ਭਰਾਵਾਂ ਨੂੰ ਇਹ ਵੇ ਕਿ ਬਸ ਸ਼ੌਕ ਨੂੰ ਸ਼ੌਕ ਹੀ ਸਮਝੋ ਅਤੇ ਉਹਦੇ ਬਾਅਦ ਕੋਸ਼ਿਸ਼ ਕਰੋ ਕਿ ਸਿੱਖਣ ਦੀ ਜਿਹੜੇ ਨਾਮਵਰ ਲੋਕ ਨੇ ਜਾਂ ਜਿਨ੍ਹਾਂ ਦੇ ਮਤਲਬ ਕਬੂਤਰ ਚੰਗੇ ਹੈਗੇ ਨੇ ਜਾਂ ਚੰਗੇ ਉੱਡਦੇ ਨੇ ਉਹਨਾਂ ਦੇ ਕੋਲ ਬਹਿਣ ਖੋਣ ਰੱਖੋ ਅਤੇ ਆਪਣਾ ਸਿੱਖੋ ਉਹਨਾਂ ਕੋਲੋਂ ਅਤੇ ਇਹ ਇਲਮ ਤਾਂ ਜਿੰਨਾ ਵੀ ਸਿੱਖ ਲਏ ਬੰਦਾ ਉਨਾ ਹੀ ਘੱਟ ਹੁੰਦਾ ਹਾਂਜੀ ਪਤਾ ਫਿਰ ਵੀ ਕੋਈ ਜੇ ਲੱਗਦਾ ਜਿਵੇਂ ਤੁਸੀਂ ਕਹਿੰਦੇ ਹੁੰਦੇ ਨਰਮਾਦੀ ਦਾ ਨਹੀਂ ਨਰ ਉਹ ਮੈਂ ਕਹਿੰਦਾ ਨਾ ਵੀ ਨਰਮਾਦੀ ਦਾ ਨਹੀਂ ਕੋਈ ਦੱਸ ਸਕਦਾ ਕਿ ਡੈਫੀਨੇਟ ਹੈ ਕਿ ਨਹੀਂ ਇਹ ਨਾਰੇ ਕਿ ਮਾਦੀ ਅਤੇ ਉਹ ਕੀ ਹੋਣਾ ਬਸ ਗੁਜ਼ਾਰਾ ਹੀ ਹੈਗਾ ਸਾਰੇ ਪਾਸੇ ਸਹੀ ਗੱਲ ਹੈ ਲੋ ਜੀ ਦੋਸਤੋ ਉਮੀਦ ਕਰਨਾ ਅੱਜ ਦਾ ਸ਼ੁਕ ਸ਼ੁਕਰ ਅੱਜ ਦਾ ਇੰਟਰਵਿਊ ਅੱਜ ਦੀ ਗੁਫਤਗੂ ਤੁਹਾਨੂੰ ਪਸੰਦ ਆਈ ਹੋਏਗੀ ਮਿਲਣੇ ਨਈ ਵੀਡੀਓ 'ਚ ਨਏ ਸ਼ੌਕ ਦੇ ਨਾਲ ਖੁਦਾ ਹਾਫਿਜ਼।